जस टीवी देख रहे हो तुसीं, मैं के पी सिंह टू द पॉइंट तुहाडा सब दा स्वागत करदा। खेती कानूनां ते असीं लगातार प्रोग्राम कर रहे हैं, लगातार चर्चावां करते पए हैं। इस सब दे विचाले विशेष इजलास की कार्रवाई शुरू हो चुकी है, शुरू होंदे खत्म ही हो चुकी है। हालांकि यह कहा जा रहा है कि दो दिन का इजलास है, पर प्रैक्टिकल तौर पर देखा जाए एक दिन का इजलास है। तो उस इजलास के जिस तरीके विरोधी धिर ने मुद्दे चुके हुए हैं, उस सब के विचाले बहुत सवाल है जिहड़े दब के रह गए हैं। उन्होंने सवालों का निपटारा होना लाजमी है, विरोधी धिरों को भी सुनना लाजमी है। पर जिहड़े सवाल खड़े होणगे, सवाल ये खड़े होणगे कि मोदी सरकार दे जां केंद्र सरकार दे खेती कानून है उन्होंने किन्ना चैलेंज कर सकणगे कैप्टन अमरिंदर सिंह। सवाल यह भी होगा कि संघी ढांचे की जिहड़ी इबारत है इस विधानसभा विचों लिखी जाएगी कि वह बाकी सूबों लिए एक नज़ीर साबित होगी। सवाल यह भी बनता है कि जिस तरीके संघी ढांचे के मामले ते पहला ये पार्टियां कर दिया रही कि हुण उस तरीके उस दे विरुद्ध फैसले लै सकणगियां। सवाल यह भी हैगा, सवाल यह भी हैगा कि जदों ये पूरा इत्थे बिल जां मते जो भी कुछ ये पेश किया जाता पास हो के जाएगा, वो पास हो के किहड़ी कचहरी जाऊगा। उस कचहरी दे विच जिवें 2004 विच पाणियां बारे बिल लिआंदे गए सीगे, उस तरह की स्थिति पैदा होगी जां उस तरह तो वक्री स्थिति पैदा होगी, क्योंकि उदों सरकार भी यूपीए की कांग्रेस की सी, हुण हालात थोड़े वक्री है। इन्हां सारियां चीज़ों को समझना पवेगा तो ही असी डिबेट कर सकते हैं पंजाब विधानसभा कि बाकी सूबों लई जां बाकी धिरां लई जां बाकी खेतरी पार्टियां लई कोई एक वक्री नज़ीर साबित कर सकती है। सवाल बहुत सारे है, इस करके अं पूछ रहे हैं खेती कानूनां ते किसान है कि फैसला लैणगे कप्तान। पहला शुरू दे विच सियासत ही सुन लीए, उस तो बाद इस डिबेट नूं अग्गे वधावांगे। और पंजाब अपने इम्तिहान में पास होगा, केंद्र का जो काला कानून है, केंद्र के काले कानून के खिलाफ हम सब एक साथ जुटेंगे और पंजाब जीतेगा, मोदी हारेगा और हम इस बिलों को रद्द करेंगे और पंजाब में नया कानून ले आए के आएंगे, नया इतिहास रचेंगे, नया सवेरा होगा और लोग अपने आप कहेंगे कि पंजाब जिंदाबाद, मोदी मुर्दाबाद। देखिए रेजोल्यूशन तो इन काले कानून के खिलाफ 28 को भी आया था, 28 तारीख को, उस रेजोल्यूशन के क्यों नहीं पंजाब सरकार ने केंद्र के पास भेजा, क्यों नहीं कि देश की पार्लियामेंट में टेबल हुई, क्यों नहीं इनके जो मेंबर पार्लियामेंट है कांग्रेस पार्टी के या राज्यसभा के हैं चाहे लोकसभा, क्यों उन्होंने टेबल किया, इनकी नीयत में खोट है। ये नहीं चाहते जो काला कानून रद्द हो, ये काले कानून के पक्ष में हैं क्योंकि इन्होंने मीटिंगों में जाके उस काले कानून की प्रोढ़ता की है, उनके साथ खड़े हैं। आम आदमी पार्टी इन सभी लोगों का भंडा फोड़ करेगी इस रस्ते में कि कैसे जो केंद्र सरकार से मिले हुए हैं। पंजाब नू मंडी एलाना, सारे पंजाब नू मंडी एलाना, ते MSP तो घट खरीद नहीं कोई कर सकता, उत्ते कार्रवाई, दोवे काम करन तो सरकार भज रही है क्योंकि दिल्ली जिहड़ी हॉटलाइन च गल होनी हाले हो नहीं पा रही, इन्हां दी मंशा ही साफ नहीं। और अज मैं थोनू दसदा किसानी दा जेड़ा भी ये कागज लियाउणगे पंजाब दे किसानां दे नाल इन्हां ने धोखा करना, फरेब करना, फ्रॉड करना, ये तदे सारिआं नू बंद करदे फिरदे कि उत्थे साडी गल जनतक ना हो जाए। होर कोई मसला नहीं कि राहुल गांधी की रहायश तो चंद कदमों की दूरी के उत्ते संसद है, चंद कदमों की दूरी के उत्ते नरेंद्र मोदी साहब की रहायश हैगी है, ये पंजाब की करना दे, ये तो पंजाब और देश दी सारिया स्टेटा के अंदर कांग्रेस को कॉल करके दिल्ली क्यों नहीं सदते, जे राजनीति हुई तो असी और जोर पूरे जोर शोर के नाल कांग्रेस हुकूमत कैप्टन अमरिंदर सिंह दा विरोध भी कर। भाई साहब अज अकाली दल ने भी प्रोटेस्ट किया, कहिंदे मोदी नाल रले होया कैप्टन। यार ये मैनू समझ नहीं लगता, इन्हां दी भैण अकालिया की जो आर्डीनेंस के उत्ते साइन करके आई है, अकालिया की भैण साइन करे तो ट्रैक्टर चक के इत्थे नौटंकी करदे फिरन। बड़ा सवाल इस डिबेट के जो असं पुछा, सवाल ये पुछा केंद्रीय खेती कानून खिलाफ़ पंजाब के विधानकारा को कड़े अधिकार, इस सवाल पर बहस होगी। पैनल साडा मौजूद हैगा, उन्होंने तारुफ करा रहा, डॉक्टर प्यारला गर्ग एक्टिविस्ट ने, यह साडा मौजूद रहेंगे, हरचंद सिंह बाट सीनियर एडवोकेट ने, HS किंगरा कांग्रेस से बुला रहे हैं, तिना मेहमाना का बहुत स्वागत करते हैं। सब तो पहला सवाल हरदीप सिंह किंगरा, मैं सियासत तो कर लवा, उस तो बाद मैं संविधान दे विच की कुछ हो सकता है उसनू समझने की कोशिश करूँ। हरदीप सिंह किंगरा, पहला तो एक सवाल है हरदीप सिंह किंगरा, हालांकि ये जानकारियां पब्लिक डोमेन दे विच नहीं रखी जांदियां, 15 दिन पहला बिल या बिल का खरड़ा जिहड़ा वो विधानकारा कोले पहुँचना चाहिए, पिछले बहुत वरिया तो
ਇਹ ਚੀਜ਼ਾਂ ਨਹੀਂ ਹੋ ਰਹੀਆਂ ਗਈਆਂ, ਤੁਸੀਂ ਵੀ ਸਰ ਉਸੇ ਲਾਈਨ 'ਤੇ ਚੱਲਦੇ ਪਏ। ਹੁਣ ਤੁਸੀਂ ਇਹ ਨਾ ਕਹਿ ਦਿਓ ਕਿ ਐਮਰਜੈਂਸੀ ਸੀ, ਇਸ ਕਰਕੇ ਇਹ ਸੈਸ਼ਨ ਸੱਦਿਆ ਗਿਆ ਅਤੇ ਉਸਦੇ ਵਿਚਾਲੇ ਅਸੀਂ ਇਹ ਚੀਜ਼ਾਂ ਨਹੀਂ ਪੂਰੀਆਂ ਕਰ ਸਕੇ। ਹਰਦੀਪ ਸਿੰਘ ਗਿੰਗਰਾ, ਇੱਕ ਟੈਂਡੈਂਸੀ ਬਣ ਚੁੱਕੀ ਹੈ ਕਿ ਕਿਉਂ ਡਰਦੇ ਹੋ ਤੁਸੀਂ ਕਿ ਵਿਧਾਨ ਘਰ ਉਸ ਬਿੱਲ ਨੂੰ ਉਸ ਖਰੜੇ ਨੂੰ ਪੜ੍ਹ ਲੈਣਗੇ? ਨਾ ਇਸ 'ਤੇ ਬਹਿਸ ਤਾਂ ਹੋਣੀ ਨਹੀਂ ਸਰ, ਹੋਣੀ ਕੀ ਹੈ? ਹਰਦੀਪ ਸਿੰਘ ਗਿੰਗਰਾ, ਪਹਿਲਾ ਸਵਾਲ। ਦੇਖੋ ਕੇਪੀ, ਮੈਂ ਬਹੁਤ ਚਿਰ ਪਾਰਲੀਮੈਂਟ ਡੀਲ ਵੀ ਕੀਤੀ ਹੈ ਭਾਰਤ ਸਰਕਾਰ ਦੇ ਵਿੱਚ ਤੇ ਸਟੇਟ ਦੇ ਵਿੱਚ ਵਿਧਾਨ ਸਭਾ ਵੀ ਡੀਲ ਕੀਤੀ ਹੈ ਮੈਂ। ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਵਿਧਾਨ ਸਭਾ ਤੇ ਪਾਰਲੀਮੈਂਟ ਦੇ ਵਿੱਚ ਕਈ ਜਿਹੜੇ ਮੁੱਦੇ ਅਚਾਨਕ ਉੱਠਦੇ ਆ ਜਾਂ ਕਈ ਜਿਹੜੇ ਮੁੱਦੇ ਅਹਿਮੀਅਤ ਰੱਖਦੇ ਆ ਬਹੁਤ ਜ਼ਿਆਦਾ, ਉਹਨਾਂ ਦੇ ਵਾਸਤੇ ਕੰਮ ਜਿਹੜਾ ਦਿਨ ਰਾਤ ਚੱਲਦਾ ਹੈ। ਤੇ ਪਾਰਲੀਮੈਂਟ ਜੇ 12 ਵਜੇ ਕੁਐਸਚਨ ਆ ਰਿਹਾ ਤਾਂ ਕਈ ਵਾਰੀ ਸਵੇਰੇ 9 ਵਜੇ ਜਾ ਕੇ ਕੁਐਸਚਨ ਉੱਥੇ ਡਿਲੀਵਰ ਕਰੀਦਾ ਦਾ ਜਵਾਬ ਉਹਦੇ। ਇਹ ਇਹ ਪਾਰਲੀਮੈਂਟ ਦਾ ਇੱਕ ਅਸੂਲ ਹੈ ਕਿ ਜਦੋਂ ਪਾਰਲੀਮੈਂਟ ਤੇ ਜਾਂ ਵਿਧਾਨ ਸਭਾ ਸੈਸ਼ਨ ਚ ਹੋਣ ਤਾਂ ਦਿਨ ਤੇ ਰਾਤ ਜਿਹੜੇ ਉਹ ਕਦੇ ਵੀ ਜਿਹੜੇ ਉਹ ਵੇਖੇ ਨਹੀਂ ਜਾਂਦੇਗੇ। ਇਹ ਕਹਿ ਦੇਣਾ ਕਿ ਸਾਨੂੰ 5 ਦਿਨ ਪਹਿਲਾਂ ਏਜੰਡਾ ਕਿਉਂ ਨਹੀਂ ਮਿਲਿਆ, 2 ਦਿਨ ਪਹਿਲਾਂ ਏਜੰਡਾ ਕਿਉਂ ਨਹੀਂ ਮਿਲਿਆ, ਤੁਹਾਨੂੰ ਕੋਈ ਏਜੰਡਾ ਕੋਈ, ਇਹ ਥੋੜੀ ਹੈ ਕਿ 2 ਹਫ਼ਤੇ ਦਾ। ਹਰਦੀਪ ਸਿੰਘ ਗਿੰਗਰਾ, ਹਰਦੀਪ ਸਿੰਘ ਗਿੰਗਰਾ, ਮੈਂ ਤੁਹਾਡੀ ਗੱਲ ਨਾਲ ਇਤਫਾਕ ਰੱਖਦਾ ਹੋਇਆ ਤੁਹਾਨੂੰ ਇੱਕ ਸਵਾਲ ਕਰਦਾ। ਪਿਛਲੇ 15 ਸਾਲਾਂ ਦੇ ਵਿੱਚ ਤੁਸੀਂ ਇੱਕ ਵੀ ਉਹ ਬਿੱਲ ਜਾਂ ਖਰੜਾ ਦੱਸ ਦਿਓ, ਇੱਕ ਵੀ ਉਹ ਏਜੰਡਾ ਦੱਸ ਦਿਓ ਜਿਹੜਾ ਪੂਰੇ 15 ਦਿਨ ਪਹਿਲਾਂ ਵਿਧਾਨ ਘਰਾਂ ਕੋਲ ਪਹੁੰਚਿਆ ਹੋਵੇ, ਸਰ ਇੱਕ ਵੀ ਦੱਸ ਦਿਓ। ਹਰਦੀਪ ਸਿੰਘ ਗਿੰਗਰਾ, ਦੇਖੋ ਜੇ ਤੁਸੀਂ ਕੇਪੀ ਰੂਲਸ ਆਫ ਬਿਜ਼ਨਸ ਦੇਖੋ, ਵਿਧਾਨ ਸਭਾ ਜਿਹੜੀ ਵਰਕ ਕਰਦੀ ਹੈ ਉਹਦੇ ਡੈਫੀਨਿਟ ਰੂਲਸ ਆਫ ਬਿਜ਼ਨਸ ਹੈਗੇ ਆ। ਜੇ ਤੁਸੀਂ ਉਹਦੇ ਰੂਲ ਦੇਖੋ ਤਾਂ ਜੋ ਵੀ ਸਪੀਕਰ ਹੁੰਦਾ ਉਹ ਉਹਨਾਂ ਰੂਲ ਦੇ ਮੁਤਾਬਕ ਚੱਲਦਾ ਹੈਗਾ, ਕਿਉਂਕਿ ਸਪੀਕਰ ਪੋਲੀਟੀਕਲੀ ਨਿਊਟਰੈਲਿਟੀ ਦਿਖਾਉਣਾ ਹੁੰਦਾ ਸਪੀਕਰ ਨੂੰ। ਹਰਦੀਪ ਸਿੰਘ ਗਿੰਗਰਾ, ਹਰਦੀਪ ਸਿੰਘ ਗਿੰਗਰਾ, ਮੈਂ ਵਿਧਾਨ ਸਭਾ ਖੁਦ ਕਵਰ ਕਰਦਾ। ਹਰਦੀਪ ਸਿੰਘ ਗਿੰਗਰਾ, ਸਪੀਕਰ ਸਾਹਿਬ ਹਰ ਵਾਰੀ ਕਹਿੰਦੇ ਉੱਥੇ ਭਰੋਸਾ ਰੱਖਦੇ ਆ ਕਿ ਤੁਸੀਂ ਭਾਈ ਪਹਿਲਾਂ ਦੇ ਦਿਆ ਕਰੋ ਏਜੰਡਾ, ਪਹਿਲਾਂ ਦੱਸ ਦਿਆ ਕਰੋ, ਕੋਈ ਨਹੀਂ ਜੀ ਕਰਾਂਗੇ ਜੀ ਕਰਾਂਗੇ ਕਰਾਂਗੇ, ਇਹੀ ਜਵਾਬ ਹੁੰਦਾ ਹਰਦੀਪ ਸਿੰਘ ਗਿੰਗਰਾ। ਤੁਸੀਂ ਵੀ ਸਰ ਉਵੇਂ ਜਵਾਬ ਦੇ ਰਹੇ ਹੋ ਮੈਨੂੰ, ਕੋਈ ਨਹੀਂ ਜੀ ਇੱਦਾਂ ਹੀ ਹੈ, ਰੂਲਸ ਆਫ ਬਿਜ਼ਨਸ ਇੱਦਾਂ ਹੀ ਹੈ, ਬਿਜ਼ਨਸ ਐਡਵਾਈਜ਼ਰੀ ਕਮੇਟੀ ਕੀ ਕਹਿੰਦੀ ਹੈ ਸਰ, ਇਹੀ ਚੀਜ਼ਾਂ ਆਪਾਂ ਕਦੇ। ਹਰਦੀਪ ਸਿੰਘ ਗਿੰਗਰਾ, ਇਮਾਨਦਾਰ ਨਾਲ ਜਵਾਬ ਦੇ ਦਿਓ ਨਾ ਸਰ, ਤੁਸੀਂ ਵੀ ਤੁਸੀਂ ਨਹੀਂ ਰੱਖ ਪਾ ਰਹੇ ਜਿਵੇਂ ਬਾਕੀ ਕਰਦੇ ਹੋ, ਉਵੇਂ ਤੁਸੀਂ ਕਰਦੇ ਪਏ, ਤੁਸੀਂ ਕਹਿ ਦਿਓ ਗੱਲ ਖਤਮ ਹੋ ਗਈ। ਨਹੀਂ ਨਹੀਂ ਕੇ ਵੀ ਮੈਨੂੰ ਜਵਾਬ ਦੇਣ ਦਿਓ। ਦੇਖੋ ਜਦੋਂ ਤੁਸੀਂ ਵਿਧਾਨ ਸਭਾ ਦਾ ਏਜੰਡਾ ਡਿਸਟ੍ਰੀਬਿਊਟ ਕਰਦੇ ਹੋ ਤੁਸੀਂ ਉਹਦੇ ਚ ਕੋਰੀਜੈਂਡਮ ਜਾਂ ਅਡੈਂਡਮ ਨਹੀਂ ਇਸ਼ੂ ਕਰ ਸਕਦੇ ਰੋਜ਼, ਵੀ ਤੁਸੀਂ 1 ਹਫ਼ਤਾ ਪਹਿਲਾਂ ਤੁਸੀਂ ਉਹਦੇ ਚ ਜਿਹੜਾ ਏਜੰਡਾ ਦੇ ਦਿੱਤਾ, ਹਾਲਾਤ ਕੁਛ ਬਦਲ ਗਏ, ਕੋਈ ਚੀਜ਼ਾਂ ਬਦਲ ਗਈਆਂ, ਤੁਸੀਂ ਕਹਿਤਾ ਆਹ ਕੋਰੀਜੈਂਡਮ ਲੈ ਲਓ, ਫਿਰ ਤੁਸੀਂ ਕੁਛ ਹੋਰ ਚੀਜ਼ ਐਡ ਕਰਨੀ ਆ ਆਹ ਅਡੈਂਡਮ ਲੈ ਲਓ, ਇਹ ਨਹੀਂ ਹੁੰਦਾ ਗਾ। ਵਿਧਾਨ ਸਭਾ ਦਾ ਏਜੰਡਾ ਜਿਹੜਾ ਉਹ ਇੰਨਾ ਸ਼ੋਰ ਫੁੱਟ ਰੱਖਣਾ ਚਾਹੀਦਾ। ਠੀਕ ਹੈ ਠੀਕ ਹੈ ਹਰਦੀਪ ਸਿੰਘ ਗਿੰਗਰਾ, ਮੈਂ ਤੁਹਾਡੇ ਨਾਲ ਤੁਰ ਪੈਣਾ ਸਰ। ਹਰਦੀਪ ਸਿੰਘ ਗਿੰਗਰਾ, ਮੈਨੂੰ ਦੱਸ ਦਿਓ ਸਰ ਕਿਸਾਨਾਂ ਲਈ ਕਰਨ ਕੀ ਜਾ ਰਹੇ ਹੋ ਤੁਸੀਂ, ਜਿਹੜਾ ਚੀਜ਼ ਲੁਕੋਈ ਹੋਈ ਆ? ਮੈਂ ਤੁਹਾਨੂੰ ਦੱਸਦਾ, ਸਾਡੇ ਕੋਲ ਆਪਸ਼ਨ ਵੀ ਹੈਗੀਆਂ ਨੇ। ਕਈ ਲੋਕ ਕਹਿੰਦੇ ਨੇ ਨਵਾਂ ਕਾਨੂੰਨ ਬਣੇਗਾ ਆਰਟੀਕਲ 254 ਜਿਹੜਾ ਹੈਗਾ ਵਿਧਾਨ ਸਭਾ ਕਨਸਟੀਟਿਊਸ਼ਨ ਦਾ, ਉਹਦੇ ਚ ਰਿਪਗਨੈਂਸੀ ਦਾ ਰੂਲ ਹੈਗਾ। ਰਿਪਗਨੈਂਸੀ ਇਕੱਲੇ ਭਾਰਤ ਦੇ ਵਿੱਚ ਨਹੀਂ ਹੈਗੀ ਹੈ, ਜਿੱਥੇ ਵੀ ਫੈਡਰਲ ਢਾਂਚਾ ਹੈ, ਚਾਹੇ ਆਸਟ੍ਰੇਲੀਆ ਲੈ ਲਓ ਚਾਹੇ ਅਮਰੀਕਾ ਲੈ ਲਓ, ਜਿੱਥੇ ਵੀ ਫੈਡਰਲ ਢਾਂਚਾ ਉੱਥੇ ਰਿਪਗਨੈਂਸੀ ਹੈ। ਰਿਪਗਨੈਂਸੀ ਦਾ ਮਤਲਬ ਹੈ ਕਿ ਜੇ ਦੋਨਾਂ ਕਾਨੂੰਨਾਂ ਦੇ ਵਿੱਚ ਕਲੈਸ਼ ਹੋ ਜੇ ਤਾਂ ਕੇਂਦਰ ਦਾ ਕਾਨੂੰਨ ਜਿਹੜਾ ਉਹ ਪ੍ਰੈਜ਼ੀਡੈਂਸ ਲੈ ਲੈਂਦਾ ਹੈ। ਇੱਥੋਂ ਤੱਕ ਕਿ ਲਿਟਲ ਰੌਕ ਦੇ ਇੱਕ ਸਕੂਲ ਦੇ ਵਿੱਚ ਜਦੋਂ ਇੱਕ ਬਲੈਕ ਬੱਚੇ ਨੂੰ ਦਾਖਲ ਨਹੀਂ ਕੀਤਾ ਗਿਆ ਸੀ ਤਾਂ ਫੈਡਰਲ ਜਿਹੜੇ ਫੋਰਸਿਸ ਉਹ ਗਈਆਂ ਸੀ ਉੱਥੇ ਉਹਨੂੰ ਦਾਖਲ ਕਰਾਉਣ ਵਾਸਤੇ। ਉਹ ਅਮਰੀਕਾ ਦੇ ਵਿੱਚ ਵੀ ਹੋਇਆ, ਲੇਕਿਨ ਆਰਟੀਕਲ 254(2) ਜਿਹੜਾ ਹੈਗਾ ਉਹ ਭਾਰਤ ਦੇ ਫੈਡਰਲ ਢਾਂਚੇ ਦੇ ਵਿੱਚ ਰਿਪਗਨੈਂਸੀ ਨੂੰ ਇੱਕ ਢਿੱਲ ਦਿੰਦਾ ਹੈਗਾ। ਉਹ ਢਿੱਲ ਕੀ ਹੈ ਕਿ ਕੇਂਦਰ ਦੇ ਕਾਨੂੰਨ ਨੂੰ ਜਿਹੜੀਆਂ ਸਰਕਾਰਾਂ ਨੇ ਉਹ ਸੂਬੇ ਦੀਆਂ ਉਹ ਬਦਲ ਸਕਦੀਆਂ ਨੇ, ਲੇਕਿਨ ਬਦਲਾਅ ਤੋਂ ਬਾਅਦ ਉਸ ਨੂੰ ਭਾਰਤ ਦੇ ਰਾਸ਼ਟਰਪਤੀ ਦੀ ਸਵੀਕ੍ਰਿਤੀ ਦੀ ਜ਼ਰੂਰਤ ਹੈ। ਜੇ ਭਾਰਤ ਦਾ ਰਾਸ਼ਟਰਪਤੀ ਸਵੀਕਾਰ ਨਹੀਂ ਕਰਦਾ ਤਾਂ ਉਹ ਵੀ ਗੜਬੜ ਹੋ ਜਾਂਦੀ ਹੈ। ਸੋ ਇਹ ਬਹੁਤ ਸੋਚਣ ਵਾਲੀ ਗੱਲ ਹੈ। ਇੱਥੇ ਜੇ ਫਰਜ਼ ਕਰ ਲਓ ਕਿ ਕੱਲ ਨੂੰ ਐਸਾ ਕੋਈ ਕਾਨੂੰਨ ਪਾਸ ਹੋ ਜਾਂਦਾ ਹੈ ਤਾਂ ਕਾਂਗਰਸ ਦੀ ਸਰਕਾਰ ਨੂੰ ਵੀ ਖਤਰਾ ਹੋ ਸਕਦਾ ਹੈ। ਕੇਂਦਰ ਦੇ ਵਿੱਚ ਕਿਸ ਤਰ੍ਹਾਂ ਦੀ ਸਰਕਾਰ ਹੈ, ਕਿਸ ਤਰ੍ਹਾਂ ਐਕਟ ਕਰਦੀ ਹੈ, ਤੁਸੀਂ ਭਲੀ ਭਾਂਤੀ ਦੇਖ ਲਿਆ। ਪਰ ਕਾਂਗਰਸ ਨੇ ਅੱਜ ਬਿਆਨ ਦਿੱਤਾ ਕਿ ਅਸੀਂ ਇਹ ਵੀ ਫੇਸ ਕਰਨ ਨੂੰ ਤਿਆਰ ਹਾਂ ਜੇ ਸਾਡੀ 70 ਲੋਕ ਹੋਣ ਦੇ ਬਾਵਜੂਦ ਵੀ, 70 ਦੇ MLA ਹੋਣ ਦੇ ਬਾਵਜੂਦ ਵੀ ਜੇ ਸਾਡੀ ਸਰਕਾਰ ਨੂੰ ਭੰਗ ਕੀਤਾ ਜਾਂਦਾ ਤਾਂ ਸਾਨੂੰ ਇਹ ਵੀ ਮਨਜ਼ੂਰ ਹੈ। ਠੀਕ ਹੈ ਹਰਦੀਪ ਸਿੰਘ ਗਿੰਗਰਾ, ਯਾਨੀ ਕਿ ਤੁਸੀਂ ਇਹ ਇਸ਼ਾਰਾ ਕਰ ਰਹੇ ਹੋ ਜੇ ਜ਼ਰੂਰਤ ਪੈਂਦੀ ਹੈ ਤਾਂ ਸਰਕਾਰ ਅਸਤੀਫਾ ਵੀ ਦੇ ਸਕਦੀ ਹੈ। ਦੇਖੋ ਜੇ ਜ਼ਰੂਰਤ ਪੈਂਦੀ ਹੈ ਤਾਂ ਜ਼ਰੂਰ ਦੇ ਸਕਦੀ ਹੈ। ਠੀਕ ਹੈ, ਇਹਦੇ ਚ ਕੋਈ ਦੋਰਾ ਨਹੀਂ। ਠੀਕ ਹੈ, ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆਊਂਗਾ। ਤੁਸੀਂ ਆਰਟੀਕਲ 254 ਦਾ ਜ਼ਿਕਰ ਕੀਤਾ, ਇਸ ਤੋਂ ਇਲਾਵਾ ਜਿਹੜੇ ਸੰਵਿਧਾਨ ਦੀਆਂ ਹੋਰ ਧਾਰਾਵਾਂ ਹੈਗੀਆਂ, ਹੋਰ ਸੈਕਸ਼ਨ ਹੈਗੇ ਆ, ਉਹਨਾਂ ਦਾ ਜ਼ਿਕਰ ਹੋਣਾ ਵੀ ਲਾਜ਼ਮੀ ਹੈ। ਕਿੱਥੇ ਹੈ ਜਿਹੜੀ ਉਹ ਸਾਂਝੀ ਸੂਚੀ ਬਣਦੀ ਹੈ, ਕਿੱਥੇ ਜਿਹੜੀ ਸੂਬਾ ਸੂਚੀ ਬਣਦੀ ਹੈ, ਕਿੱਥੇ ਇਹ ਸਭ ਕੁਝ ਟਿਕਦਾ ਹੈਗਾ ਸੰਵਿਧਾਨ ਦੇ ਮੁਤਾਬਕ। ਸਿਆਸਤ ਦੇ ਮੁਤਾਬਕ ਸਵਾਲ ਬਹੁਤ ਖੜੇ ਕੀਤੇ ਜਾ ਸਕਦੇ ਆ, ਪਰ ਸੰਵਿਧਾਨ ਦੇ ਮੁਤਾਬਕ ਜਿਹੜੇ ਸਵਾਲ ਖੜੇ ਕਰਨੇ ਬਣਦੇ ਆ ਉਹ ਕਿਉਂ ਨਹੀਂ ਖੜੇ ਕੀਤੇ ਜਾ ਰਹੇ? ਬ੍ਰੇਕ ਤੋਂ ਵਾਪਸ ਆ ਕੇ ਪੁੱਛੂੰਗਾ ਜ਼ਰੂਰ। ਕੇਂਦਰੀ ਖੇਤੀ ਕਾਨੂੰਨਾਂ ਖਿਲਾਫ਼ ਪੰਜਾਬ ਦੇ ਵਿਧਾਨ ਘਰਾਂ ਕੋਲ ਕਿਹੜੇ ਅਧਿਕਾਰ ਹੈ? ਬਾਠ ਸਾਹਿਬ, ਮੈਂ ਹਰਦੀਪ ਸਿੰਘ ਗਿੰਗਰਾ ਹਰਾਂ ਦੇ ਜਵਾਬ ਤੋਂ ਹੀ ਸਰ ਅੱਗੇ ਵਧਾਊਂਗਾ ਡਿਬੇਟ। ਉਹਨਾਂ ਨੇ ਇੱਕ ਆਰਟੀਕਲ 254 ਦਾ
ਦੇਖੋ ਜੀ, ਇਹ ਬੜਾ ਸੈਂਸਿਟਿਵ ਤੇ ਕੰਪਲੀਕੇਟਿਡ ਜਿਹੜਾ ਇਸ਼ੂ ਹੈ, ਇਹ ਮਤਲਬ ਇੰਨਾ ਈਜ਼ੀ ਨਹੀਂ ਹੈ। ਜੇ ਸਿਰਫ ਜਿਹੜਾ ਵਾ ਇਹ ਕੁਲ ਕੰਪਲੀਕੇਸ਼ਨ ਜਾਂ ਕੰਸਟੀਟਿਊਸ਼ਨਲ ਪ੍ਰੋਵੀਜ਼ਨਸ ਦੀ ਗੱਲ ਨਹੀਂ ਹੈ, ਸਵਾਲ ਇਹ ਹੈ ਕਿ ਇੱਕ ਪੋਲੀਟੀਕਲ ਮੂਵ ਜਿਹੜੀ ਹੈ ਉਹ ਸੈਂਟਰ ਦੇ ਵੱਲੋਂ ਬਣਾਈ ਗਈ ਔਰ ਕੈਲਕੂਲੇਟਡ ਮੂਵ ਹੈ, ਬੜੀ ਪਲੈਨਡ ਹੈ ਔਰ ਉਸ ਮੂਵ ਨੂੰ ਬਹੁਤ ਹੀ ਵੱਡੇ ਪੱਧਰ ਤੇ, ਬਹੁਤ ਹੀ ਜ਼ੋਰਦਾਰ ਪੱਧਰ ਤੇ ਉਹਨੂੰ ਡਿਫੈਂਡ ਕੀਤਾ ਜਾ ਰਿਹਾ। ਜਦੋਂ ਇਹ ਪੋਲੀਟੀਕਲ ਮੂਵ ਹੈ, ਜਦੋਂ ਇਹ ਟੈਕਨੀਕਲਟੀਜ਼ ਨਹੀਂ ਹੈ ਇਹਦੇ ਵਿੱਚ ਕਿ ਧਾਰਾ ਜਿਹੜੀ 254 ਕੀ ਕਹਿੰਦੀ ਹੈ, ਸਟੇਟ ਲਾਅ ਕੀ ਕਹਿੰਦਾ, ਕੰਕਰੈਂਟ ਲਿਸਟ ਕੀ ਹੈ, ਯੂਨੀਅਨ ਲਿਸਟ ਕੀ ਹੈ, ਤਾਂ ਉਸ ਵੇਲੇ ਇਹ ਪੋਲੀਟੀਕਲ ਇਸ਼ੂ ਜਿਹੜਾ ਵਾ ਉਹ ਸੈਂਟਰ ਨੇ ਬਣਾਇਆ। ਹੁਣ ਕਿੰਗਰਾ ਸਾਹਿਬ ਨੇ ਬਿਲਕੁਲ ਗੱਲ ਜਿਹੜੀ ਹੈ ਸਹੀ ਕੀਤੀ ਹੈ, ਮੈਂ ਸਹੀ ਕਹੀ ਹੈ, ਮੈਂ ਉਹਨੂੰ ਜਿਹੜਾ ਵਾ ਥੋੜ੍ਹਾ ਪਿੱਛੇ ਲਿਜਾਣਾ ਚਾਹੁੰਦਾ। ਇਸ ਤੋਂ 254 ਤੋਂ ਪਹਿਲਾਂ ਜਿਹੜਾ ਆਰਟੀਕਲ ਸਾਡਾ ਸੰਵਿਧਾਨ ਦਾ ਉਹ ਹੈ 246, ਜਿਹਦੇ ਵਿੱਚ ਸਬਜੈਕਟਸ ਦੀ ਡਿਵੀਜ਼ਨ ਹੈ, ਜਿਹਦੇ ਵਿੱਚ ਕਲੀਅਰ ਕੱਟ ਡਿਵੀਜ਼ਨ ਹੈ ਕਿ ਕਿਹੜੇ ਇਸ਼ੂਜ਼ ਨੇ ਜਿਹਨਾਂ ਦੇ ਉੱਤੇ 246(1) ਦੇ ਵਿੱਚ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ ਸਿਰਫ ਤੇ ਸਿਰਫ ਉਹਦੇ ਕੋਲ ਰਾਈਟਸ ਨੇ ਐਕਸਰਸਾਈਜ਼ ਕਰ ਸਕਦੀ ਹੈ, ਉਹਦੇ ਤੇ ਕਾਨੂੰਨ ਬਣਾ ਸਕਦੀ ਹੈ। 246(2) ਹੈ ਜਿਹੜੀ ਇਹ ਕੰਕਰੈਂਟ ਲਿਸਟ ਜਿਹਨੂੰ ਕਿਹਾ ਜਾਂਦਾ, ਪਹਿਲੀ ਜਿਹੜੀ ਹੈ ਯੂਨੀਅਨ ਲਿਸਟ ਹੈ ਫੈਡਰਲ ਜਾਂ ਸੈਂਟਰਲ ਗੌਰਮੈਂਟ ਦੀ ਹੈ, ਦੂਸਰੀ ਜਿਹੜੀ ਕੰਕਰੈਂਟ ਲਿਸਟ ਹੈ 246 ਜਿਹਦੇ ਵਿੱਚ ਜਿਹੜਾ ਕੇਂਦਰ ਵੀ ਲਾਭ ਬਣਾ ਸਕਦਾ ਤੇ ਸੂਬੇ ਵੀ ਜਿਹੜੇ ਆ ਉਹਦੇ ਵਿੱਚ ਲਾਭ ਬਣਾ ਸਕਦੇ ਆ, ਤੇ ਇਹ ਡਿਪੈਂਡ ਕਰਦਾ ਕਿ ਜੇ ਉਹਨਾਂ ਦੇ ਵਿੱਚ ਕੋਈ ਕੰਟਰਾਡਿਕਸ਼ਨ ਹੈ, ਜੇ ਉਹਨਾਂ ਦੇ ਵਿੱਚ ਕੋਈ ਜਿਹੜੀ ਹੈ ਉਹ ਵਿਰੋਧਤਾ ਹੀ ਹੁੰਦੀ ਹੈ ਤਾਂ ਉਸ ਦੇ ਵਿੱਚ ਜਿਹੜੀ ਹੈ ਸੈਂਟਰ ਦਾ ਲਾਅ ਜਿਹੜਾ ਵਾ ਉਸ ਇਸ਼ੂ ਤੇ ਪ੍ਰਵੇਲ ਕਰੇਗਾ। ਹੁਣ 246(3) ਬਿਲਕੁਲ ਪਿਓਰ ਧਾਰਾ 246(3) ਭਾਰਤੀ ਸੰਵਿਧਾਨ ਦੀ ਬਿਲਕੁਲ ਕਲੀਅਰ ਹੈ ਕਿ ਜਿਹਦੇ ਵਿੱਚ ਜਿਹੜਾ ਹੈ ਕਿ ਸਿਰਫ ਰਾਜਾਂ ਨੂੰ ਹੀ ਅਧਿਕਾਰ ਹੈ ਕਿ ਉਹ ਇਹਨਾਂ ਇਸ਼ੂ ਦੇ ਉੱਤੇ ਕਾਨੂੰਨ ਜਿਹੜਾ ਉਹ ਬਣਾ ਸਕਦੇ, ਕਿਉਂਕਿ ਸਾਡਾ ਜਿਹੜਾ ਵਾ ਸੰਘੀ ਢਾਂਚਾ, ਜਿਹੜੇ ਸਾਡੇ ਵਿਧਾਨ ਕਾਰਡ ਸੀ ਉਹ ਬੜੇ ਕਲੀਅਰ ਇਸ ਗੱਲ ਦੇ ਉੱਤੇ ਸੀ ਕਿ ਇਹ ਬਹੁਤ ਵੱਡਾ ਦੇਸ਼, ਬਹੁਤ ਹੀ ਭਾਸ਼ਾਵਾਂ ਦਾ, ਵੱਖਰੀਆਂ ਵੱਖਰੀਆਂ ਭਾਸ਼ਾਵਾਂ ਦਾ ਦੇਸ਼ ਹੈ, ਵੱਖਰੇ ਵੱਖਰੇ ਧਰਮ ਹੈ, ਵੱਖਰੀਆਂ ਵੱਖਰੀਆਂ ਬਰਾਦਰੀਆਂ ਨੇ, ਵੱਖਰੇ ਵੱਖਰੇ ਰੀਜੇ, ਵੱਖਰੀਆਂ ਵੱਖਰੀਆਂ ਸਮੱਸਿਆਵਾਂ ਨੇ ਹਰ ਏਰੀਏ ਦਾ। ਇਸ ਕਰਕੇ ਉਸ ਨੂੰ ਸਾਹਮਣੇ ਰੱਖਦੇ ਹੋਏ ਉਹਨਾਂ ਨੇ ਕਲੀਅਰ ਪ੍ਰੋਵੀਜ਼ਨ ਕੀਤੀ ਸੀ ਕਿ ਇਹਦਾ ਜਿਹੜਾ ਵਾ ਚਾਹੇ ਯੂਨੀਟਰੀ ਤੇ ਫੈਡਰਲਿਜ਼ਮ ਹੀ ਹੈ, ਪਰ ਫੈਡਰਲਿਜ਼ਮ ਨੂੰ ਮਜ਼ਬੂਤ ਕਰਨ ਦੀ ਇੱਕ ਇੱਛਾ ਜਿਹੜੀ ਹੈ ਕਿ ਇੰਟੈਂਸ਼ਨ ਹੈ ਉਹ ਸੰਵਿਧਾਨ ਦੇ ਵਿੱਚੋਂ ਨਿਕਲਦੀ ਹੈ ਤੇ ਉਹਦੇ ਮੁਤਾਬਕ ਹੀ ਰਾਜਾਂ ਨੂੰ ਜਿਹੜੇ ਅਧਿਕਾਰ ਹੈ ਉਹ ਬਹੁਤ ਵੱਡੀ ਪੱਧਰ ਤੇ ਦਿੱਤੇ ਗਏ, ਜਿਨ੍ਹਾਂ ਦੇ ਵਿੱਚ ਐਗਰੀਕਲਚਰ ਵੀ ਹੈ, ਜਿਨ੍ਹਾਂ ਦੇ ਵਿੱਚ ਐਜੂਕੇਸ਼ਨ ਹੈ, ਜਿਨ੍ਹਾਂ ਦੇ ਵਿੱਚ ਹੈਲਥ ਹੈ ਜੀ, ਹੋਰ ਬਹੁਤ ਸਾਰੇ ਆਉਂਦੇ ਨੇ। ਤੇ ਇਹ ਜਿੱਥੋਂ ਤੱਕ ਹੁਣ ਜਿਹੜਾ ਐਗਰੀਕਲਚਰ ਦਾ ਜਿਹੜਾ ਇਸ਼ੂ ਹੈ, ਜਿਹੜਾ ਕਿ ਬਿਲਕੁਲ ਸਟੇਟ ਦਾ ਜਿਹੜਾ ਡੋਮੇਨ ਹੈ, ਸਟੇਟ ਜਿਹੜੀ ਆ ਉਹਦੇ ਲਈ ਆਪਣੇ ਜਿਹੜੇ ਸੂਬੇ ਨੇ ਉਹ ਕਾਨੂੰਨ ਬਣਾ, ਉਸ ਸੰਦਰਭ ਦੇ ਵਿੱਚ ਜਿਹੜਾ ਹੁਣ ਸੈਂਟਰ ਦਾ ਕਾਨੂੰਨ ਆਇਆ, ਕਿੰਗਰਾ ਸਾਹਿਬ ਨੇ ਬਿਲਕੁਲ ਠੀਕ ਹੈ ਕਿ 254 ਜਿਹੜਾ ਬੜਾ ਪ੍ਰੋਬਲਮੈਟਿਕ ਹੈ, ਜਦੋਂ ਇਹਦਾ ਤੁਸੀਂ ਜਿਹੜਾ ਕ੍ਰਿਟੀਕਲ ਅਵੈਲੂਏਸ਼ਨ ਕਰਨਾ ਹੈ, ਜਦੋਂ ਇਹਨੂੰ ਕਿਤੇ ਚੈਲੰਜ ਹੋਣਾ ਤਾਂ ਉਹਦੇ ਵਿੱਚ ਸਿਰਫ ਇੱਕ ਸਪੋਰਟੀ ਬਣਦੀ ਹੈ 254(2), ਜਿਹੜਾ ਕਿ ਜਿਹਦੇ ਅੰਡਰ ਜੇ ਕੋਈ ਜਿਹੜਾ ਕਾਨੂੰਨ ਬਣਦਾ ਹੈ, ਪਰ ਜੇ ਉਹ ਪਾਸ ਹੁੰਦਾ ਰਾਸ਼ਟਰਪਤੀ ਵੱਲੋਂ, ਕਿਉਂਕਿ ਜਿੰਨਾ ਚਿਰ ਤੱਕ ਪ੍ਰੈਜੀਡੈਂਟ ਆਪਣੀ ਐਸੈਂਟ ਨਹੀਂ ਦਿੰਦਾ ਉਹਨਾਂ ਤੇ ਚਿਰ ਤੱਕ ਕੋਈ ਵੀ ਕਾਨੂੰਨ ਜਿਹੜਾ ਉਹ ਨਹੀਂ ਬਣ ਸਕਦਾ। ਠੀਕ ਹੈ, ਹੁਣ ਕੱਲ੍ਹ ਨੂੰ ਜਿਹੜੀ ਹੈ ਵਿਧਾਨ ਸਭਾ ਕੀ ਕਰਨ ਜਾ ਰਹੀ ਹੈ, ਇਹ ਜੋ ਤਾਂ ਇਹਦਾ ਜਿਹੜਾ ਹੈ ਮਤਲਬ ਅੰਦਰੋਂ ਉਹਦੇ ਬਾਰੇ ਤਾਂ ਕਿੰਗਰਾ ਸਾਹਿਬ ਦੇ ਜ਼ਿਆਦਾ ਸੋਰਸ ਨੇ, ਉਹ ਜ਼ਿਆਦਾ ਦੱਸ ਸਕਦੇ ਨੇ ਕਿ ਉਹਨਾਂ ਦੀ ਇੰਟੈਂਸ਼ਨ ਹੈ, ਕੀ ਸਟ੍ਰੈਟਜੀ ਹੈ। ਹਾਂ, ਜਿਹੜੀ ਮੈਨੂੰ ਜੋ ਐਕਸਪੈਕਟੇਸ਼ਨ ਹੈ ਉਹ ਮੈਂ ਇਸ ਤੋਂ ਬਾਅਦ ਨੈਕਸਟ ਜਿਹੜਾ ਇਸ਼ੂ ਆਏਗਾ ਉਹਦੇ ਤੇ। ਠੀਕ ਹੈ, ਡਾਟਾ ਕਰ ਗਏ ਸਰ, ਆਰਟੀਕਲ 254 ਜ਼ਿਕਰ ਹੋ ਗਿਆ, ਆਰਟੀਕਲ 246 ਜ਼ਿਕਰ ਹੋ ਗਿਆ। ਮੇਰਾ ਸਵਾਲ ਇਹ ਹੈ ਡਾਟਾ ਗਰਗ, ਇਹ ਕਹਿੰਦੇ ਕਿ ਰਾਸ਼ਟਰਪਤੀ ਜਿਹਨਾਂ ਤੱਕ ਦਸਤਖਤ ਨਹੀਂ ਹੋਣਗੇ ਉਹ ਤੱਕ ਕੋਈ ਕਾਰਵਾਈ ਅੰਤਮ ਨਹੀਂ ਮੰਨੀ ਜਾਊਗੀ। ਡਾਟਾ ਗਰਗ, ਮੈਂ ਇਹ ਮੰਨ ਕੇ ਚੱਲਾ ਕਿ ਵਿਧਾਨ ਸਭਾ ਦੀ ਕਾਰਵਾਈ ਤੋਂ ਬਾਅਦ ਰਾਸ਼ਟਰਪਤੀ ਤੱਕ ਦੀ ਕਾਰਵਾਈ 'ਤੇ ਸਾਨੂੰ ਨਜ਼ਰ ਰੱਖਣੀ ਪਵੇਗੀ, ਪਰ ਇਸ ਤੋਂ ਬਾਅਦ ਮੇਰਾ ਤਾਂ ਸੁਪਰੀਮ ਕੋਰਟ 'ਤੇ ਜ਼ਿਆਦਾ ਨਜ਼ਰ ਰੱਖਣੀ ਪਵੇਗੀ। ਡਾਟਾ ਗਰਗ, ਥੋੜ੍ਹਾ ਮੈਨੂੰ ਕਰੈਕਟ ਕਰ ਦਿਓ ਸਰ ਜਿੱਥੇ ਮੈਂ ਗਲਤ ਹੋਵਾਂ। ਦੇਖੋ, ਇਹ ਦੋਨੇ ਗੱਲਾਂ ਕਰਨੀਆਂ ਪੈਣਗੀਆਂ। ਮੈਂ ਵੈਸੇ ਪਹਿਲਾਂ ਜੋ ਦੋ ਵਕਤਾਂ ਨੇ ਗੱਲ ਕੀਤੀ ਉਹ 'ਤੇ ਕਰਨਾ ਚਾਹੁੰਦੀ ਸੀ, ਪਰ ਤੁਸੀਂ ਤੁਹਾਡੇ ਸਵਾਲ ਦਾ ਜਵਾਬ ਦੇਊਂਗਾ ਬਾਅਦ 'ਚ ਕਰੂੰਗਾ। ਦੋਹਾਂ ਗੱਲਾਂ 'ਚ ਧਿਆਨ ਰੱਖਣਾ, ਅਸੀਂ ਸੰਵਿਧਾਨ ਦੇ ਜਿਹੜੀ ਪੰਜਾਬ ਦੀ ਅਸੈਂਬਲੀ ਉਹ ਇੱਕ ਸੰਵਿਧਾਨ ਦੇ ਅੰਡਰ ਹੀ ਹੈ। ਸੋ ਜੇ ਉਹ ਸੰਵਿਧਾਨ ਨੂੰ ਅਸੀਂ ਕਹਿੰਦੇ ਵੀ ਉਹਦੇ ਮੁਤਾਬਕ ਤਾਂ ਅਸੀਂ ਗੱਲ ਹੀ ਨਹੀਂ ਕਰਨੀ ਤਾਂ ਹੋ ਨਹੀਂ ਸਕਦੀ। ਸੋ ਇਹਨਾਂ ਨੇ ਠੀਕ ਹੈ ਉਹ ਉੱਤੇ ਜਾਣਾ ਰਾਸ਼ਟਰਪਤੀ ਜੀ ਦਾ, ਉਹ ਜੇ ਰਾਸ਼ਟਰਪਤੀ ਨਾ ਕਰਦੇ ਨੇ ਤਾਂ ਆਰਟੀਕਲ 131 ਦੇ ਅੰਡਰ ਜੋ ਵੀ ਉਹਨਾਂ ਨੇ ਐਕਟ ਬਣਾਇਆ ਹੋਵੇ 245 'ਚ, ਉਹ 131 ਦੇ ਅੰਡਰ ਚੇਂਜੇਬਲ ਹੈ। ਸੁਪਰੀਮ ਕੋਰਟ ਦੇ ਕੋਈ ਵੀ ਸਟੇਟ ਚੇਂਜ ਕਰ ਸਕਦੀ ਹੈ ਜੋ ਕੇਂਦਰ ਨੇ ਜੋ ਪਾਰਲੀਮੈਂਟ ਨੇ ਕਾਨੂੰਨ ਬਣਾਇਆ, ਤਾਂ ਉਹਦੇ ਵਿੱਚ ਵੀ ਸਾਨੂੰ ਚੇਂਜ ਕਰ ਸਕਦੇ ਹਾਂ ਉਹਦੇ 'ਚ ਗ੍ਰੰਥ ਸਭਾ ਦੇ। ਪਰ ਇੱਥੇ ਇੱਕ ਗੱਲ ਜਿਹੜੀ ਮੈਂ ਹੋਰ ਕਹਿਣੀ ਚਾਹੁੰਦਾ, ਜਿਹੜੀ ਲਿਸਟ 1, 2, 3, ਲਿਸਟ 1 ਹੈਗੀ ਹੈ ਸੈਂਟਰ ਲਿਸਟ, ਯੂਨੀਅਨ ਲਿਸਟ ਉਹਨੂੰ ਕਿਹਾ, ਸੈਂਟਰ ਤਾਂ ਆਪਾਂ ਕਹਿੰਦੇ ਹਾਂ ਉਹਨੂੰ ਯੂਨੀਅਨ ਲਿਸਟ ਕਿਹਾ। ਲਿਸਟ 2 ਹੈਗੀ ਹੈ ਸਟੇਟ ਲਿਸਟ,
ਲਿਸਟ 3 ਹੈਗੀ ਆ ਕਨਕਰੈਂਟ ਲਿਸਟ ਜਿਹਨੂੰ ਸਾਂਝੀ ਸੂਚੀ ਕਹਿੰਦੇ ਨੇ। ਹੁਣ ਲਿਸਟ 1 ਦੇ ਵਿੱਚ 14 ਨੰਬਰ ਐਂਟਰੀ ਹੈ ਜਿਹ 'ਚ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜਾ ਉਹ ਸਟੇਟ ਸੌਰੀ ਲਿਸਟ 2 'ਚ ਸਟੇਟ ਵਾਸਤੇ ਹੈ ਅਤੇ ਇਸੇ ਤਰ੍ਹਾਂ ਹੀ ਉਹਦੇ 'ਚ ਇੱਕ ਹੋਰ ਹੈ ਉਹ ਹੈਗੀ ਆ ਐਂਟਰੀ 28 ਉਹਦੇ 'ਚ ਲਿਖਿਆ ਹੈ ਮਾਰਕੀਟ ਐਂਡ ਫੇਅਰਸ। ਸੋ ਜੇ ਅਸੀਂ ਇਹਨੂੰ ਦੋਨਾਂ ਨੂੰ ਵਾਟਸਐਪ ਜ਼ਿਆਦਾ ਜਾਣਦੇ ਵੀ ਅਸੀਂ ਇੱਕ ਲਫਜ਼ ਵਰਤਦੇ ਹੁੰਦੇ ਨੇ ਕੰਜੋਇੰਟ ਰੀਡਿੰਗ, ਇਹਨੂੰ ਜਦ ਦੋਹਾਂ ਨੂੰ ਜੋੜ ਕੇ ਪੜ੍ਹਦੇ ਹਾਂ ਕਿ ਐਗਰੀਕਲਚਰ ਅਤੇ ਮਾਰਕੀਟਿੰਗ ਉਹ ਸਟੇਟ ਕੋਲ ਹੈ। ਹੁਣ ਜਿਹੜੀ ਕੇਂਦਰ ਨੇ ਬਣਾਇਆ ਉਹਨੇ ਲਿਸਟ 3 ਕਨਕਰੈਂਟ ਲਿਸਟ ਦੀ 33 ਐਂਟਰੀ ਦੇ ਅੰਡਰ ਬਣਾਏ ਨੇ ਸਾਰੇ। ਉਹਦੇ 'ਚ ਪਹਿਲਾਂ ਤਾਂ ਸੀਗਾ ਇਕੱਲਾ ਵੀ ਜਿਹੜੀ ਇੰਡਸਟਰੀਅਲ ਗੁੱਡ ਸੀਗੀਆਂ, ਪਰ ਥਰਡ ਅਮੈਂਡਮੈਂਟ ਜਦ ਕਾਨਸਟੀਟਿਊਸ਼ਨ ਦੀ 1954 'ਚ ਹੋਈ ਉਹਦੇ 'ਚ ਉਹਨਾਂ ਨੇ ਬਾਕੀ ਪਾਸੀਆਂ ਇਹ ਜਿਹੜੀਆਂ ਐਗਰੀਕਲਚਰ ਪ੍ਰੋਡਕਟਸ 'ਤੇ ਫਲਾਣਾ ਫਲਾਣਾ ਫਲਾਣਾ, ਇਹਦੇ ਉੱਤੇ ਕੰਟਰੋਵਰਸੀ ਹੋ ਸਕਦੀ ਹੈ ਕਿ ਜੀ ਉਹ ਜਿਹੜਾ ਪਾਇਆ ਗਿਆ ਸੀ ਉਹਦੀ ਜੇ ਪੂਰੀ ਡਿਟੇਲ ਪੜ੍ਹੋ ਤਾਂ ਉਦੋਂ ਇਹ ਸੀ ਕਿ ਲੋਕ ਹੋਰਡਿੰਗ ਨਾ ਕਰ ਸਕਣ, ਉਹਨੂੰ ਰੋਕਣ ਵਾਸਤੇ ਸੀ ਕਿ ਕਈ ਸਟੇਟਾਂ ਨਹੀਂ ਹੋਰਡਿੰਗ ਨੂੰ ਰੋਕਣਗੀਆਂ ਤਾਂ ਕਿ ਕੇਂਦਰ ਸਿੱਧਾ ਵੀ ਰੋਕ ਸਕੇ। ਹੁਣ ਇਹ ਹੋਰਡਿੰਗ ਕਰਾਉਣ ਵਾਸਤੇ ਹੋ ਗਿਆ। ਸੋ ਉਹ ਇਹ ਕੰਟਰੋਵਰਸੀ ਦਾ ਇੱਕ ਇਸ਼ੂ ਹੈ, ਐਕਸਪਲੇਨੇਸ਼ਨ ਦਾ ਹੈ, ਅਲਟੀਮੇਟਲੀ ਇਹਦੇ ਜੱਜਮੈਂਟ ਜਿਹੜੀ ਹੈ ਉਹ ਦੇਣੀ ਹੈ ਲੀਗਲ ਲੁਮੀਨਰੀਜ਼ ਨੇ, ਉਹ ਕੋਰਟ ਆਫ ਲਾਅ ਨੇ ਦੇਣੀ ਹੈ। ਪੋਲੀਟੀਕਲੀ ਜਿਹੜੇ ਵੀ ਫੈਸਲੇ ਹੋ ਜਾਣਗੇ ਉਹ ਕੋਰਟ ਆਫ ਲਾਅ 'ਚ ਚੈਲੇਬਲ ਨੇ। ਕੋਈ ਵੀ ਕਾਨੂੰਨ ਪਾਰਲੀਮੈਂਟ ਵੱਲੋਂ ਬਣਾਇਆ ਹੋਇਆ ਅਸੈਂਬਲੀਆਂ ਦਾ ਹੀ ਹੈ, ਪਾਰਲੀਮੈਂਟ ਵੱਲੋਂ ਬਣਾਇਆ ਹੋਇਆ ਵੀ ਦੋਨਾਂ ਸਦਨਾਂ ਤੋਂ ਪਾਸ ਹੋਇਆ, ਪ੍ਰੈਜੀਡੈਂਟ ਸਾਹਿਬ ਦੀ ਮੋਹਰ ਲੱਗੀ ਹੋਈ, ਨੋਟੀਫਾਈ ਹੋਇਆ ਵੀ ਸੁਪਰੀਮ ਕੋਰਟ ਦੇ ਵਿੱਚ 131 ਦੇ ਅੰਡਰ ਚੈਲੇਂਜ ਹੋ ਸਕਦਾ ਕਿ ਉਹ ਚੈਲੇਂਜ ਕਰਨਾ ਬਣਦਾ ਵੀ ਆ, ਬਣਨਾ ਵੀ ਪਏਗਾ। ਇੱਕ ਦੂਜੀ ਮੈਂ ਛੋਟੀ ਜਿਹੀ ਗੱਲ ਕਹਿਣੀ ਚਾਹਾਂਗਾ, ਇੱਥੇ ਜਿਹੜਾ ਕਿੰਗਰਾ ਸਾਹਿਬ ਨੇ ਕਿਹਾ, ਮੈਂ ਵੀ ਡਿਪਾਰਟਮੈਂਟ 'ਚ ਰਿਹਾ, ਹਮੇਸ਼ਾ ਸਾਡੇ ਕੋਲ ਲਿਸਟ ਪ੍ਰਿੰਟਡ ਆਉਂਦੀ ਸੀ ਵੀ ਏਜੰਡਾ ਕੀ ਹੈ, ਕਈ ਕਈ ਦਿਨਾਂ ਦੀ ਆਉਂਦੀ ਸੀ, ਰੋਜ਼ ਦੀ ਫਿਰ ਆਉਂਦੀ ਸੀ ਕਿਉਂਕਿ ਉਹ ਐਡ ਹੋ ਜਾਂਦਾ ਕੁਛ। ਹੁਣ ਇਹ ਇਹਦੇ ਅੱਜ ਦੇ ਵਿੱਚ ਤਾਂ ਇਹ ਗਲਤ ਹੈ ਜਿਹੜਾ ਕਹਿਣਾ ਵੀ ਸਾਨੂੰ ਜੀ ਪਹਿਲਾਂ ਨਹੀਂ ਦਿੱਤਾ, ਕਿੱਥੇ ਪਹਿਲਾਂ ਦਿੱਤਾ, ਠੀਕ ਹੈ ਅੱਜ ਦੇਣਾ ਚਾਹੀਦਾ ਜੇ ਕੱਲ੍ਹ ਨੂੰ ਤੁਸੀਂ ਪਾਸ ਕਰਾਉਣਾ ਪਰ ਨੂੰ ਉਹ, ਪਰ ਉਂਝ ਨੋਰਮਲ ਚਾਹੇ ਸਰਕਾਰ ਏ ਹੋਵੇ ਚਾਹੇ ਬੀ ਹੋਵੇ ਚਾਹੇ ਸੀ ਹੋਵੇ, ਇਹਨਾਂ ਨੇ ਕਦੇ ਦਿੱਤਾ ਨਹੀਂ। ਅੱਜ ਮੈਂ ਜਿਹੜੇ ਪਹਿਲਾਂ ਐਲ ਓ ਪੀ ਦੇ ਲੀਡਰ ਰਹੇ ਸੀ ਉਹਨਾਂ ਨੇ ਆਪ ਕਦੀ ਐਜ਼ ਐਲ ਓ ਪੀ ਦੇ ਲੀਡਰ ਮੰਗਿਆ ਨਹੀਂ ਸੀ ਇਸ ਸਰਕਾਰ ਤੋਂ, ਮੌਜੂਦਾ ਸਰਕਾਰ ਤੋਂ, ਕਿ ਤੁਸੀਂ ਇੱਕ ਵਾਰੀ ਤਾਂ ਦੋ ਸੈਸ਼ਨ ਹੋਏ ਉਹਨਾਂ ਦਿੰਦੇ, ਉਹਨਾਂ ਨੇ ਕਦੇ ਨਹੀਂ ਮੰਗਿਆ ਵੀ ਤੁਸੀਂ ਸਾਨੂੰ ਬਿੱਲ ਪਹਿਲਾਂ ਨਹੀਂ ਭੇਜੇ ਜਿਹੜੇ ਭੇਜਣੇ ਨੇ। ਅੱਜ ਉਹ ਕਹਿ ਰਹੇ ਨੇ ਇਹ ਪਹਿਲਾਂ ਜਿਹੜਾ ਸਡਨਲੀ ਆਇਆ ਜਿਹੜਾ ਤੁਰੰਤ ਬਣਾਉਣਾ ਉਹ ਪਹਿਲਾਂ। ਮੈਂ ਇਹ ਵੀ ਕਹਿਣ ਨੂੰ ਤਿਆਰ ਹਾਂ ਕਿ ਜੇ ਇਹਨਾਂ ਨੇ ਮਹੀਨੇ ਤੋਂ ਇਹੋ ਜਿਹਾ ਰੇੜਕਾ ਚੱਲ ਰਿਹਾ ਸੀ ਤਾਂ ਬਿੱਲ ਬਣਾ ਲੈਣਾ ਚਾਹੀਦਾ ਸੀ, 2-4 ਦਿਨ ਪਹਿਲਾਂ ਦੇਣਾ ਚਾਹੀਦਾ ਸੀ, ਇਹ ਚੰਗਾ ਹੁੰਦਾ ਕਿ ਇਹਦੇ 'ਤੇ ਚਰਚਾ ਹੁੰਦੀ ਜੇ ਇਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ ਸੀ, ਕਿਉਂਕਿ ਇਹਨੂੰ ਇਹ ਪੋਲੀਟੀਕਲ ਇਸ਼ੂ ਬਣਾਉਣ ਦੀ ਬਜਾਏ ਇਹ 117 MLA ਨੂੰ ਪੰਜਾਬ ਭਵਨ 'ਚ ਬੁਲਾ ਕੇ ਉੱਥੇ ਕਹਿੰਦੇ ਯਾਰ ਆਪਣੀ ਰਾਏ ਦਿਓ ਆਪਾਂ ਬਿੱਲ ਕਿਹੋ ਜਿਹਾ ਬਣਾਈਏ, ਇਹ ਰਾਏ ਤਾਂ ਫਾਰਮਲੀ ਰਾਏ ਲੈ ਸਕਦੇ ਸੀ ਵੀ ਆ ਜਾਓ ਸਾਰੀਆਂ ਪਾਰਟੀਆਂ ਆਪਣੀ ਆਪਣੀ ਰਾਏ ਦਿਓ, ਉੱਥੇ ਬਹਿਸ ਨਹੀਂ ਕਰਨੀ ਵੀ ਇਹਨੇ ਆਹ ਕਰਿਆ ਇਹਨੇ ਆਹ ਨਹੀਂ ਕਰਿਆ, ਇਹ ਜਸਟੀਫਿਕੇਸ਼ਨ 'ਚ ਨਹੀਂ ਪੈਣਾ। ਬਿੱਲ ਕਿਹੋ ਜਿਹਾ ਚੰਗਾ ਬਣੇ ਤਾਂ ਕਿ ਤੁਸੀਂ ਆਪਣੇ ਵਕੀਲਾਂ ਨਾਲ ਰਾਏ ਕਰ ਲਓ, ਦੁਬਾਰਾ ਬਣਾ ਲਾਂਗੇ, ਤਾਂ ਕਿ ਇੱਕ ਰਾਏ ਕਰਕੇ ਜੋ ਵਾਟ ਸਾਹਿਬ ਨੇ ਜਿਵੇਂ ਕਿਹਾ ਇੱਕ ਪੁਖਤਾ ਕਾਨੂੰਨ ਐਸਾ ਬਣਦਾ, ਕਿੰਗਰਾ ਸਾਹਿਬ ਨੇ ਕਿਹਾ ਤਾਂ ਕਿ ਕੱਲ੍ਹ ਨੂੰ ਉਹ ਉਲਟਾ ਨਾ ਪਵੇ, ਉਹ ਸਾਨੂੰ ਐਂ ਨਾ ਹੋਵੇ ਅਸੀਂ ਬਣਾ ਵੀ ਲਿਆ ਅਤੇ ਫਿਰ ਵੀ ਕੁਛ ਨਾ ਨਿਕਲਿਆ। ਸੋ ਉਸ ਕਰਕੇ ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਕਾਂਗਰਸ ਸਰਕਾਰ ਨੇ ਇੱਕ ਤਾਂ ਇਹ ਘਾਟ ਰੱਖੀ ਹੈ ਕਿ ਉਹਨਾਂ ਨੂੰ ਸਾਰਿਆਂ ਨੂੰ ਬੜਾ ਕੇ ਨਾਲ, ਜਿਹਨੇ ਨਹੀਂ ਆਉਣਾ ਸੀ ਆਪੇ ਨਾ ਆਉਂਦਾ, ਆਪੇ ਪਤਾ ਲੱਗ ਜਾਂਦਾ ਜਿਹੜੀਆਂ ਪਾਰਟੀਆਂ ਨੂੰ ਨਹੀਂ ਆਉਣਾ ਸੀ, ਪਰ ਸ਼ਰਤ ਲਾ ਦਿੰਦੇ ਵੀ ਉੱਥੇ ਸਿਰਫ ਬਿੱਲ ਦੇ ਉੱਤੇ ਵੀ ਬਿੱਲ 'ਚ ਕਰਿਆ ਕੀ ਜਾਵੇ ਇਹ 'ਚ ਗੱਲ ਕਰਨੀ ਹੈ। ਇਦੋਂ ਅੱਗੇ ਕਰ ਕੁਛ ਨਹੀਂ ਕਰਨੀ, ਨਾ ਸੈਂਟਰ ਨੂੰ ਕੁਛ ਕਹਿਣਾ, ਨਾ ਸਟੇਟਾਂ ਨੂੰ ਹੋਰ ਕੁਛ ਕਹਿਣਾ, ਨਾ ਪਾਰਟੀਆਂ ਨੂੰ ਕਹਿਣਾ, ਸਿਰਫ ਇਹ ਕਹਿਣਾ ਵੀ ਹੁਣ ਆਹ ਸਿਚੁਏਸ਼ਨ ਹੈ, ਕੇਂਦਰ ਦੇ ਆ 3 ਬਿੱਲ ਹੋ ਗਏ, ਆਪਾਂ ਇਹਦੇ ਖਿਲਾਫ ਕਿਹੋ ਜਿਹਾ ਬਿੱਲ ਬਣਾਈਏ, ਕਿਹੋ ਜਿਹੀਆਂ ਧਾਰਾਵਾਂ ਦੇ ਅੰਡਰ ਬਣਾਈਏ, ਕਿਹੜੇ ਆਰਟੀਕਲ ਕੋਟ ਕਰੀਏ ਜਿਹਦੇ ਅੰਡਰ ਅਸੀਂ ਕਹੀਏ ਸਾਡਾ ਬਿੱਲ ਪੁਖਤਾ ਹੋ ਗਿਆ, ਸਿਰਫ ਇਹਦੇ ਉੱਤੇ ਗੱਲ ਕਰਨੀ ਹੈ। ਠੀਕ ਹੈ, ਮੈਂ ਛੋਟਾ ਬ੍ਰੇਕ ਲੈ ਕੇ ਡਾਕਟਰ ਗਰਗ ਵਾਪਸ ਆ ਰਿਹਾ। ਖੇਤੀ ਕਾਨੂੰਨ ਅਤੇ ਕਿਸਾਨ ਆ ਜਿਹੜਾ ਉਹ ਲਗਾਤਾਰ ਵੱਧਦਾ ਪਿਆ, ਕੀ ਫੈਸਲਾ ਲੈਣਗੇ ਕਿਸਾਨ, ਸਾਡਾ ਸਵਾਲ ਇੱਕੋ ਹੀ ਹੈ। ਪਰ ਇਸ ਸਵਾਲ ਦੇ ਨਾਲ ਸਿਆਸੀ ਧਿਰਾਂ ਜਿਹੜੀਆਂ ਉਹ ਉਸ ਇਕਜੁੱਟਤਾ ਦੇ ਨਾਲ ਇਸ ਮੁੱਦੇ 'ਤੇ ਅੱਗੇ ਵੱਧ ਪਾ ਰਹੀਆਂ, ਸਵਾਲ ਇਹ ਵੀ ਹੈਗਾ ਕਿਉਂਕਿ ਉਹ ਜਿਸ ਤਰੀਕੇ ਨਾਲ ਪੋਲਿਟਿਕਸ ਕਰਦੀਆਂ ਪਈਆਂ ਉਸ ਪੋਲਿਟਿਕਸ ਨਾਲ ਤੁਹਾਨੂੰ ਸਿਰਫ ਇਹ ਮਜ਼ਾ ਆਉਂਦਾ ਹੋਊਗਾ ਕਿ ਇਹਨਾਂ ਨੇ ਕਾਲੇ ਚੋਲੇ ਪਾ ਲਏ, ਇਹਨਾਂ ਨੇ ਵਿਧਾਨ ਸਭਾ ਦੇ ਅੰਦਰ ਧਰਨਾ ਦਿੱਤਾ, ਪਰ ਅਸਲ ਵਿੱਚ ਕਿਹੜੀ ਧਿਰ ਹੈ ਜਿਹੜੀ ਉਹ ਤੁਹਾਡੇ ਮਾਮਲੇ ਵਿੱਚ ਸੰਜੀਦਾ ਤੁਹਾਡੇ ਬਾਰੇ ਗੱਲ ਕਰਨਾ ਚਾਹੁੰਦੀ ਹੈ? ਸਾਰਾ ਮਸਲਾ ਵੋਟ ਬੈਂਕ ਦਾ, ਵੋਟ ਬੈਂਕ ਦੇ ਮੱਦੇਨਜ਼ਰ ਹੀ ਸਾਰੇ ਫੈਸਲੇ ਹੋਣਗੇ, ਇਸ ਗੱਲ ਦਾ ਧਿਆਨ ਸਾਨੂੰ ਰੱਖਣਾ ਪਵੇਗਾ। ਪਰ ਸਾਰਿਆਂ ਦੇ ਸੋਹਰਾ ਜਿਹੜੇ ਇਸ 'ਤੇ ਇਕੱਠੇ ਹੋ ਸਕਣਗੇ ਨਹੀਂ ਹੋ ਸਕਣਗੇ, ਕਿਉਂਕਿ ਸਾਰੇ ਸਕੋਰ ਕਰਨ ਵੱਲ ਨੂੰ ਫਿਰਦੇ ਪਏ ਆ ਕਿ ਸਾਡਾ ਸਕੋਰ ਵੱਧ ਜਾਵੇ, ਅਸੀਂ ਦੱਸ ਸਕੀਏ ਅਸੀਂ ਤੁਹਾਡੇ ਹਤਾਸ਼ੀ ਹੈ, ਕੋਈ ਟਰੈਕਟਰ 'ਤੇ ਚੜ੍ਹ ਜਾਂਦਾ, ਕੋਈ ਥੱਲੇ ਬੈਠ ਜਾਂਦਾ। ਸਵਾਲ ਇਹ ਨਹੀਂ ਹੈਗਾ ਗਾ, ਸਵਾਲ ਇਹ ਹੈਗਾ ਕਿਸਾਨ ਦਾ, ਕੰਜ਼ਿਊਮਰ ਦਾ, ਜਿਹਦਾ ਸਵਾਲ ਪੁੱਛਿਆ ਜਾ ਰਿਹਾ ਉਹ ਸਵਾਲ ਦਾ ਜਵਾਬ ਇਹ ਸਿਆਸਤ ਤੁਹਾਨੂੰ ਕਦੋਂ ਦੇਵੇਗੀ? ਅਸੀਂ ਉਹ ਸਵਾਲ ਕਰ ਰਹੇ ਹਾਂ ਵਾਪਸ ਆ ਰਹੇ। ਕੇਂਦਰੀ ਖੇਤੀ ਕਾਨੂੰਨ ਖਿਲਾਫ ਪੰਜਾਬ ਦੇ ਵਿਧਾਨਕਾਰਾਂ ਕੋਲ ਕਿਹੜੇ ਅਧਿਕਾਰ ਆ? ਹਰਜੀਤ ਸਿੰਘ ਕਿੰਗਰਾ, ਸਰ ਤੁਹਾਡੇ ਇਸ ਦਾਅਵੇ 'ਤੇ ਸਵਾਲ ਪੁੱਛਣਾ ਲਾਜ਼ਮੀ ਹੋ ਜਾਂਦਾ ਜੋ ਤੁਸੀਂ ਕਹਿੰਦੇ ਹੋ ਸਾਡੇ ਕੋਲ ਵਕਤ ਘੱਟ ਸੀਗਾ,
सर 5 जून में ऑर्डिनेंस बनते हैं, उस तो बाद बिल बन के लोग सभा राज्यसभा पास हो जाते हैं, राष्ट्रपति की मोहर लग जाती है। सर जे मान के चलिए राज्यसभा तो लैके हुण तक का वक्फा तुहाडे कोल सर 1 महीने तो वध दा समां सीगा, 1 महीना तकरीबन तुहाडे कोल समां सीगा। सर तुसीं खरड़ा नहीं तैयार कर सके जां तुहाडे कोल वकीलां दी इहो जी फौज नहीं हैगी जिहड़ा तुहाडियां उम्मीदां दे मुताबक खरा उतर सके? किंगरा साहब जदों ये बिल राज्यसभा दे विच पास होया सी उस तों थोड़े दिनां बाद ही साडे जिहड़े एक पार्टी दे बहुत ही उग्गे वकील ने सिंघवी साहब, उन्होंने इहदा एक खरड़ा तैयार करके जिहड़ियां कांग्रेस रूल स्टेट है उन्होंने भेज दिता सी। ਇਹਦਾ ਖਰੜਾ ਇੱਕ ਆ ਗਿਆ ਸੀ, ਪਰ ਉਹ ਖਰੜਾ ਜਿਹੜਾ ਉਹ ਪੰਜਾਬ ਨਾਲ ਕਿਵੇਂ ਡਵਟੇਲ ਕਰਨਾ ਹੈ, ਪੰਜਾਬ ਦੀ ਕਿਸਾਨਾਂ ਦੀ ਪ੍ਰੋਬਲਮ ਦੇ ਨਾਲ ਕਿਵੇਂ ਡਵਟੇਲ ਕਰਨਾ ਹੈ, ਪੰਜਾਬ ਦੇ ਸੋਸ਼ਲ ਸੈਟਅਪ ਦੇ ਨਾਲ ਕਿਵੇਂ ਡਵਟੇਲ ਕਰਨਾ ਹੈ, ਪੰਜਾਬ ਦੇ ਪੋਲੀਟੀਕਲ ਸੈਟਅਪ ਦੇ ਨਾਲ ਕਿਵੇਂ ਡਵਟੇਲ ਕਰਨਾ ਹੈ, ਇਹ ਜਿਹੜੀ ਜ਼ਿੰਮੇਵਾਰੀ ਹੈ ਪੰਜਾਬ ਸਰਕਾਰ ਕੋਲ ਸੀ। ਔਰ ਫਿਰ ਤੁਸੀਂ ਦੇਖੋ ਹਾਲਾਤ ਰੋਜ਼ ਦਿਨੋ ਦਿਨ ਬਦਲਦੇ ਜਾ ਰਹੇ ਹੈ। ਅੱਜ ਸਵੇਰੇ ਹੀ ਇੱਕ ਮੀਟਿੰਗ ਦੇ ਵਿੱਚ ਇੱਕ ਕਿਸਾਨ ਜਥੇਬੰਦੀ ਦੇ ਆਗੂਆਂ ਨੇ ਸਾਡੇ 3 ਮੰਤਰੀਆਂ ਨੂੰ ਕਿਹਾ ਕਿ ਤੁਸੀਂ ਆਪਣਾ ਜਿਹੜਾ 2017 ਦਾ ਕਾਨੂੰਨ ਹੈ ਉਹ ਵੀ ਰਿਪੀਲ ਕਰੋ, ਇੱਕ ਨਵੀਂ ਇਹ ਖੜੀ ਹੋ ਗਈ ਅੱਜ ਡਿਮਾਂਡ। ਸੋ ਇਸ ਕਰਕੇ ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਹੈਂਡਲ ਕਰਦੇ ਹੋ, ਜਦੋਂ ਤੁਸੀਂ ਕਾਰ ਚਲਾਉਂਦੇ ਹੋ ਉਦੋਂ ਤੁਸੀਂ ਉਹੀ ਫੈਸਲਾ ਲੈਂਦੇ ਹੋ ਜਿਹੋ ਜਿਹੇ ਹਾਲਾਤ ਹੁੰਦੇ ਹੈ। ਇਹ ਨਹੀਂ ਤੁਸੀਂ ਕਹਿ ਸਕਦੇ ਕਿ ਬ੍ਰੇਕ ਹੀ ਲਾਈ ਰੱਖੋ ਜਾਂ ਐਂ ਕਰੀ ਰੱਖੋ, ਤੁਸੀਂ ਪਹਿਲਾਂ ਕਿਉਂ ਨਹੀਂ ਬ੍ਰੇਕ ਨੱਪੇ? ਜਿਵੇਂ ਜਿਵੇਂ ਹਾਲਾਤ ਬਣਦੇ ਜਾਂਦੇ ਆ ਤਿਵੇਂ ਤਿਵੇਂ ਸਰਕਾਰਾਂ ਆਪਦੇ ਆਪ ਨੂੰ ਪ੍ਰਪੇਅਰ ਕਰਦੀਆਂ। ਇਹ ਐਮਰਜੈਂਸੀ ਵਾਲੀ ਸਿਚੁਏਸ਼ਨ, ਮੈਂ ਨਹੀਂ ਕਹਿੰਦਾ ਕਿ ਸਾਰੀਆਂ ਚੀਜ਼ਾਂ ਹੁਣੇ ਪਤਾ ਲੱਗੀਆਂ, ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਨਵੀਆਂ ਅਰਾਈਜ਼। ਠੀਕ ਹੈ ਸਰ, ਤਾਂ ਹੀ ਜਦੋਂ ਤੁਸੀਂ ਇਸ ਤੋਂ ਪਹਿਲਾਂ ਸੈਸ਼ਨ ਸੱਦਿਆ ਸੀ ਉਹਦੇ ਵਿਰੁੱਧ ਮਤਾ ਪਾ ਕੇ ਸਰ ਆਪਦੇ ਕੋਲੇ ਰੱਖ ਲਿਆ ਸੀ, ਤਾਂ ਹੀ ਹੋਇਆ ਸੀ ਇਦਾਂ ਕਿੰਗਰਾ। ਇਹ ਮਤਾ ਭੇਜਣਾ ਹੀ ਕਿਤੇ ਨਹੀਂ ਹੁੰਦਾ, ਜੇ ਕੋਈ ਬੜੀ ਇੱਕ ਮੈਨੂੰ ਕੱਕੇ ਵੀ ਬੋਲਣ ਲਈ, ਜਿਹੜਾ ਵਿਧਾਨ ਸਭਾ ਦਾ ਮਤਾ ਹੈ, ਮੈਂ ਲੋਕਾਂ ਦੀ ਇਨਫੋਰਮੇਸ਼ਨ ਸਾਰੇ ਜਨਤਾ ਜਿਹੜੀ ਦੇਖ ਰਹੀ ਹੈ ਉਹਦੀ ਵਾਸਤੇ ਦੱਸਣਾ ਚਾਹੁੰਦਾ ਕਿ ਵਿਧਾਨ ਸਭਾ ਦਾ ਮਤਾ ਜਿਹੜਾ ਹੁੰਦਾ ਉਹ ਕਿਤੇ ਨਹੀਂ ਭੇਜਿਆ ਜਾਂਦਾ। ਵਿਧਾਨ ਸਭਾ ਦਾ ਮਤਾ ਜਿਹੜਾ ਉਹ ਵਿਧਾਨ ਸਭਾ ਦੀ ਉਹ ਜਿਹੜੀ ਪ੍ਰੋਸੀਡਿੰਗ ਬੁੱਕ ਹੈ ਉਹਦੇ ਵਿੱਚ ਦਰਜ ਹੋ ਜਾਂਦਾਗਾ, ਉਹ ਪ੍ਰੋਸੀਡਿੰਗ ਬੁੱਕ ਦੀ ਕਾਪੀ ਜਿਹੜੀ ਆ ਉਹ ਗਵਰਨਮੈਂਟ ਦੀ ਆਫ ਇੰਡੀਆ ਕੋਲ ਵੀ ਚਲੀ ਜਾਂਦੀ ਹੈ, ਸਾਰੇ ਕੋਲੇ ਚਲੀ ਜਾਂਦੀ ਹੈ। ਇਸ ਕਰਕੇ ਇਹ ਕਹਿਣਾ ਕਿ ਮਤਾ ਸਰ ਪ੍ਰੈਸੀਡੈਂਟ ਦੀ ਕਾਪੀ, ਪ੍ਰੈਸੀਡੈਂਟ ਦੀ ਕਾਪੀ ਗਵਰਨਮੈਂਟ ਆਫ ਇੰਡੀਆ ਕੋਲੇ ਜਾ ਚੁੱਕੀ ਸੀ? ਬਿਲਕੁਲ ਗਈ ਹੋਏਗੀ 100%, ਮੈਂ ਤੁਹਾਨੂੰ ਉਸ ਤੋਂ ਕਾਪੀ ਮੰਗਵਾ ਦਿੰਦਾਗਾ। ਠੀਕ ਹੈ, ਜਿਹੜੇ ਵੀ ਮਤੇ ਪਾਸ ਹੁੰਦੇ ਨੇ ਉਹ ਕੰਸਰਨਡ ਉਹਨਾਂ ਨੂੰ ਭੇਜ ਜਾਂਦਾ ਹੈ ਵੀ ਅਸੀਂ ਹਾਂ ਸਾਡਾ ਹੈਗਾ, ਉਹ ਜਾਂਦਾ ਹੀ ਹੈ। ਪਰ ਜਿਹੜਾ ਇਹ ਮਤਾ ਸੀ ਪਾਸ ਕਰਿਆ ਇਹਨਾਂ ਨੇ, ਇੱਕ ਸਪੈਸ਼ਲ ਤਰੀਕੇ ਦਾ, ਇੱਕ ਸਪੈਸ਼ਲ ਸਰਕਮਸਟੈਂਸਸ ਦੇ ਵਿੱਚ ਸੀ ਉਹ ਮਤਾ। ਸਾਰੀਆਂ ਉੱਪਰੀਆਂ ਧਿਰਾਂ ਨੂੰ ਜਿਹੜੀਆਂ ਅਸਰਦਾਇਕ ਨੇ ਉਹਨਾਂ ਨੂੰ ਭੇਜਣਾ ਬਣਦਾ ਸੀ, ਜਿਵੇਂ ਅਸੀਂ ਕਹਿੰਦਾ ਕਾਪੀ ਟੂ ਪ੍ਰੋਸੀਡਿੰਗ ਭੇਜ ਤੀ, ਉਹਦਾ ਕੋਈ ਬਹੁਤਾ ਪ੍ਰੋਸੀਡਿੰਗ ਰੂਟੀਨ ਮੈਟਰ ਮੰਨਿਆ ਜਾਂਦਾ। ਕਿੰਗਰਾ ਸਾਹਿਬ ਵੀ ਰਹੇ ਨੇ, ਐਡੇ ਵੱਡੇ ਅਫਸਰ ਰਹੇ ਨੇ, ਮੈਂ ਤਾਂ ਛੋਟਾ ਜਿਹਾ ਰਿਹਾ, ਇਹ ਤਾਂ ਬਹੁਤ ਵੱਡੇ ਰਹੇ ਨੇ, ਭਾਰਤ ਸਰਕਾਰ 'ਚ ਰਹੇ ਨੇ, ਇਹਨਾਂ ਨੂੰ ਪਤਾ ਪ੍ਰੋਸੀਡਿੰਗ ਦਾ ਮਤਲਬ ਕੀ ਹੁੰਦਾ ਕਿ ਜਿਹੜਾ ਫਾਰਮਲ ਚਿੱਠੀ ਇੱਕ ਉਹਦੇ ਵਿੱਚੋਂ ਕੱਢ ਕੇ ਵਿਸ਼ੇ ਦੇ ਉੱਤੇ ਲਿਖੀ ਜਾਂਦੀ ਹੈ ਉਹਦਾ ਮਤਲਬ ਕੀ ਹੁੰਦਾ, ਇਹ ਇਹਨਾਂ ਨੂੰ ਬੜੀ ਚੰਗੀ ਤਰ੍ਹਾਂ ਪਤਾ, ਮੈਨੂੰ ਜ਼ਿਆਦਾ ਪਤਾ ਹੈ। ਸੋ ਇਹ ਇਸ ਨੂੰ ਮੇਰੇ ਖਿਆਲ ਅੱਗੇ ਤਾਂ ਸਿੱਧੀ ਮੰਨ ਲੈਂਦੇ ਹੁੰਦੇ। ਚਲੋ, ਕਿੰਗਰਾ ਸਾਹਿਬ ਦੀ ਮਜਬੂਰੀ ਹੈ, ਡਾਟਾ ਕਰਕੇ ਕਿੰਗਰਾ ਸਾਹਿਬ ਦੀ ਮਜਬੂਰੀ ਵੀ ਹੈ ਇਹ, ਕਿੰਗਰਾ ਸਾਹਿਬ ਦੀ ਮਜਬੂਰੀ ਵੀ ਹੈ। ਜੇ ਗਵਰਨਰ ਸਾਹਿਬ ਤੋਂ ਵੀ ਉੱਤੋਂ ਜੀ ਗਵਰਨਰ ਸਾਹਿਬ ਕੋਲ ਪਿਆ ਰਿਹਾ ਜੀ ਫਰਾਣਾ ਪਿਆ, ਅਸਲ 'ਚ ਦੁਖਾਂਤ ਕਿੱਥੇ, ਮੈਂ ਜਿਹੜੀ ਗੱਲ ਕਹਿਣ ਨੂੰ ਤਿਆਰ ਹਾਂ ਬਿਲਕੁਲ ਜ਼ਿੰਮੇਵਾਰੀ ਨਾਲ ਕਹਿਣਾ, ਸਾਡੇ ਪੂਰੇ ਸਮਾਜ 'ਚ ਗਿਆਨ ਇੰਨਾ ਘੱਟ ਗਿਆ ਲੋਕਾਂ ਦਾ, ਚਾਹੇ ਉਹ ਚੁਣੇ ਹੋਏ ਨੇ, ਚਾਹੇ ਉਹ ਡਾਕਟਰ ਨੇ, ਚਾਹੇ ਉਹ ਇੰਜੀਨੀਅਰ ਨੇ, ਚਾਹੇ ਵਕੀਲ ਨੇ, ਚਾਹੇ ਕੋਈ ਵੀ ਨੇ, ਕਿਸੇ ਵੀ ਸ਼ੋਅ 'ਚ ਨੇ, ਉਹ ਗਿਆਨ ਇੰਨਾ ਘੱਟ ਗਿਆ। ਅੱਜ ਕਿਸਾਨ ਜਥੇਬੰਦੀਆਂ ਦੇ ਸਟਰਗਲ ਨੂੰ ਸਾਰੇ ਲੋਕ ਐਪਰੀਸ਼ੀਏਟ ਤਾਂ ਕਰ ਰਹੇ ਨੇ ਵੀ ਯਾਰ ਇਹਨਾਂ ਨੂੰ ਤਾਂ ਅਸੀਂ ਸਮਝਦੇ ਸੀ ਵੀ ਇਹਨਾਂ ਤੋਂ ਬਹੁਤਾ ਪਤਾ ਨਹੀਂ ਹੁੰਦਾ, ਰੋਜ਼ ਹੀ ਡਰਦੇ ਨੇ, ਅੱਜ ਬੜੇ ਸਿਆਣੇ ਪੜ੍ਹੇ ਲਿਖੇ ਮੰਨਦੇ ਨੇ ਵੀ ਯਾਰ ਗੱਲ ਤਾਂ ਇੰਨਾ 'ਚ ਹੈ ਕੋਈ, ਕਿਉਂਕਿ ਅੱਜ ਸਾਡੇ ਜਿਹੜੀ ਸਕਿੱਲ ਹੈ ਉਹ ਇੰਨੀ ਘੱਟ ਗਈ ਕਿ ਬੰਦਾ ਜਿਹੜਾ ਜਿਹੜੀ ਕੁਰਸੀ 'ਤੇ ਬੈਠਾ ਉਹ ਸਿਰਫ ਕੁਰਸੀ ਦਾ ਖੱਟਿਆ ਖਾਂਦਾ, ਉਹਨੂੰ ਕੰਮ ਘੱਟ ਹੀ ਆਉਂਦਾ। ਇਹ ਸਰ ਤੁਸੀਂ ਇਸ਼ਾਰਾ ਕਿੱਧਰ ਕਰ ਰਹੇ ਹੋ ਡਾਟਾ ਕਰਕੇ, ਮੈਨੂੰ ਥੋੜ੍ਹਾ ਸਮਝਾ ਦਿਓ। ਹਰਦੀਪ ਕਿੰਗਰਾਵਾਲ ਤਾਂ ਇਸ਼ਾਰਾ ਹੈ ਨੀਗਾ ਸਰ, ਹਰਦੀਪ ਕਿੰਗਰਾਵਾਲ ਤਾਂ ਇਹ ਇਸ਼ਾਰਾ, ਮੈਂ ਥੋੜ੍ਹਾ ਜਿਹਾ, ਮੈਨੂੰ ਥੋੜ੍ਹਾ ਸਵਾਲ ਕਰ ਲੈਣ ਦਿਓ ਡਾਟਾ ਕਰਕੇ ਸਰ, ਮੈਨੂੰ ਥੋੜ੍ਹਾ ਸਵਾਲ ਕਰ ਲੈਣ ਦਿਓ। ਸਾਡੇ ਸਮਾਜ ਦੀ ਗੱਲ ਕਰ ਰਹੇ ਹਾਂ, ਠੀਕ ਹੈ ਸਰ, ਸਾਡੇ ਸਮਾਜ ਕਿਉਂਕਿ ਘੱਟ ਗਿਆ, ਇਹਦੇ ਕਰਕੇ ਤੁਹਾਨੂੰ ਸਾਰੇ ਪਾਸੇ ਉਹਦੀ ਕੰਪਲੀਕੇਸ਼ਨ ਦਿਖੇਗੀ। ਤੁਸੀਂ ਸਮਾਜ ਦੀ ਗੱਲ, ਮੈਨੂੰ ਇੱਕ ਮਿੰਟ, ਮੈਂ ਹੁਣ ਪੂਰੀ ਕਰ ਲੈਣ ਦਿਓ ਗੱਲ। ਹਾਂ ਕਰੋ। ਜਿਹੜੇ ਬੰਦੇ ਨੂੰ ਡਰਾਫਟਿੰਗ ਨਹੀਂ ਕਰਨੀ ਆਉਂਦੀ, ਉਹਨੇ ਉਹੀ ਜੀ ਡਰਾਫਟਿੰਗ ਕਰਦੀ, ਉਤਲੇ ਨੇ ਬਹੁਤਾ ਪੜਿਆ ਨਹੀਂ, ਉਹਦੇ ਉੱਤੇ ਸਾਈਨ ਹੋ ਗਏ, ਮੁੜ ਕੇ ਚਾਹੇ ਉਹ ਐਗਜ਼ੈਕਟਿਵ ਆਰਡਰ ਹੀ ਹੋਵੇ ਉਹ ਕਾਨੂੰਨ ਬਣ ਗਿਆ, ਉਹ ਹਾਈ ਕੋਰਟ ਚੱਲ ਜਾਂਦਾ, ਉੱਥੇ ਸੈਟਿਸਫਾਈਡ ਹੋ ਜਾਂਦਾ, ਜਾਂ ਉੱਥੇ ਵੀ ਘਟੋਲਾ ਪਿਆ ਰਹਿੰਦਾ, ਉੱਥੇ ਵੀ ਕਈ ਗੱਲਾਂ ਐਸੀਆਂ। ਸੋ ਜਦ ਤੁਸੀਂ ਡਰਾਫਟਿੰਗ ਕਰਦੇ ਹੋ ਉਦੋਂ ਇੰਨੀ, ਮੈਂ ਆਪਦੇ ਜ਼ਮਾਨੇ 'ਚ ਦੇਖਿਆ ਵੀ ਜਿਹੜਾ ਸੈਕਟਰੀ ਹੁੰਦਾ ਸੀ, ਨੋਟੀਫਿਕੇਸ਼ਨ ਕਰਦੇ ਸੀ ਐਂਟਰੈਂਸ ਟੈਸਟ ਦੀ, ਸੈਕਟਰੀ ਇਕੱਲੇ ਇਕੱਲੇ ਲਫ਼ਜ਼ ਨੂੰ ਖੁਦ ਪੜ੍ਹਦਾ ਸੀ, ਮੈਂ ਨਾਲ ਬੈਠਦਾ ਸੀ, ਅਸੀਂ ਇਕੱਲਾ ਇਕੱਲਾ ਇੱਕ ਪੜ੍ਹਦਾ ਸੀ, ਦੂਜਾ ਸੁਣਦਾ ਸੀ, ਵੀ ਇਹ ਕੌਮਾ ਫੁੱਲ ਸਟਾਪ ਤੱਕ, ਉਸ ਤੋਂ ਅੱਗੇ
ਜਦ ਉਹਦੇ ਸੀਐਮ ਸਾਹਿਬ ਦੇ ਸਾਈਨ ਹੋ ਗਏ ਉਦੋਂ ਮੁੜ ਕੇ ਸਾਨੂੰ ਲੱਗਿਆ ਵੀ ਆਹ ਤਾਂ ਕੌਮਾਂ ਗਲਤ ਲੱਗ ਗਿਆ ਉਹ ਕੌਮਾਂ ਠੀਕ ਕਰਨ ਵਾਸਤੇ ਵੀ ਸੀਐਮ ਸਾਹਿਬ ਕੋਲ ਜਾਂਦੀ ਸੀ ਫਾਈਲ ਇਹਨੇ ਵੀ ਚਲੋ ਇਹਨੂੰ ਤਾਂ ਆਪੇ ਠੀਕ ਕਰ ਦੋ ਈਵਨ ਗ੍ਰੈਮੈਟੀਕਲ ਗਲਤੀ ਤੋਂ ਸਿਵਾਏ ਜਿਹੜੀ ਮਤਲਬ ਉਹ ਸੀ ਸਪੈਲਿੰਗਾਂ ਦੀ ਗਲਤੀ ਉਹਨੂੰ ਛੱਡ ਕੇ ਹੋਰ ਕੋਈ ਗਲਤੀ ਅਸੀਂ ਠੀਕ ਨਹੀਂ ਕਰ ਸਕਦੇ ਸੀ ਜੇ ਸੈਂਟੈਂਸ ਚੇਂਜ ਕਰਨਾ ਉੱਤੇ ਥੱਲੇ ਕਰਨਾ ਉਸੇ ਅਥਾਰਟੀ ਕੋਲ ਜਾਂਦੀ ਸੀ ਫਾਈਲ ਔਰ ਅਸੀਂ ਹਾਈ ਕੋਰਟ 'ਚ ਇਸੇ ਗੱਲ ਕਰਕੇ ਕੇਸ ਜਿੱਤੇ ਨੇ ਵੀ ਆਹ ਦੇਖ ਲਓ ਜੀ ਉੱਤੇ ਤੱਕ ਦੁਬਾਰਾ ਭੇਜੀ ਸੀ ਅਸੀਂ ਚਲੋ ਉੱਥੇ ਮਨਜ਼ੂਰ ਹੋ ਕੇ ਆਇਆ ਠੀਕ ਹੈ ਸਪੈਸ਼ਲੀ ਲਿਖਦੇ ਸੀ ਵੀ ਆਹ ਲਾਈਨ ਬਦਲੀ ਹੈ ਕਿਰਪਾ ਕਰਕੇ ਮੁੱਖ ਮੰਤਰੀ ਜੀ ਇਹ ਲਾਈਨ ਦੇਖ ਲੈਣ ਠੀਕ ਹੈ ਬਾਠ ਸਾਹਿਬ ਠੀਕ ਹੈ ਠੀਕ ਹੈ ਬਾਠ ਸਾਹਿਬ ਜਿਹੜਾ ਡਾਕਟਰ ਗਰਗ ਦਾ ਇਸ਼ਾਰਾ ਸੀਗਾ ਉਹਦੇ ਵਿੱਚ ਇਹਨਾਂ ਨੇ ਪੂਰੇ ਸਮਾਜ ਦਾ ਜ਼ਿਕਰ ਕਰ ਲਿਆ ਪੂਰੀ ਸੁਸਾਇਟੀ ਦਾ ਜ਼ਿਕਰ ਕਰ ਲਿਆ ਪਰ ਮੈਂ ਇਹਨਾਂ ਦੇ ਇਸ਼ਾਰੇ ਨੂੰ ਭਲੀ ਭਾਂਤ ਸਮਝਦਾ ਸਰ ਇਹਨਾਂ ਦਾ ਇਸ਼ਾਰਾ ਮੈਨੂੰ ਐਂ ਲੱਗਦਾ ਸੀਗਾ ਜਿਹੜੀਆਂ ਸਰਕਾਰਾਂ ਦੀਆਂ ਸਰ ਕਾਨੂੰਨੀ ਕਮੇਟੀਆਂ ਲੀਗਲ ਕਮੇਟੀਆਂ ਬਣਦੀਆਂ ਸਰ ਉਹਨਾਂ ਵੱਲ ਮੈਨੂੰ ਇਹਨਾਂ ਦਾ ਇਸ਼ਾਰਾ ਜ਼ਿਆਦਾ ਲੱਗਦਾ ਸਰ ਕਿ ਉਹ ਉਸ ਮੁੱਦੇ ਨੂੰ ਓਨੀ ਬਰੀਕੀ ਨਾਲ ਸਮਝਦੀਆਂ ਨਹੀਂ ਜਾਂ ਸਮਝਾ ਨਹੀਂ ਪਾਉਂਦੀਆਂ ਜਾਂ ਉਹ ਕੇਸ ਪੁੱਟ ਅਪ ਨਹੀਂ ਕਰ ਪੈਂਦੀਆਂ ਬਾਠ ਸਾਹਿਬ ਦੇਖੋ ਜੀ ਕੇ ਪੀ ਸਿੰਘ ਜੀ ਡਾਕਟਰ ਸਾਹਿਬ ਜਿਹੜੇ ਆ ਬੜਾ ਇਹਨਾਂ ਦਾ ਬਹੁਤ ਹੀ ਵਾਸਟ ਤਜਰਬਾ ਨੇ ਕਿੰਗਰਾ ਸਾਹਿਬ ਵੀ ਇਕੁਅਲੀ ਜਿਹੜੇ ਆ ਮਤਲਬ ਵੱਖਰੇ ਵਿਭਾਗਾਂ ਦੇ ਵਿੱਚ ਹੁਣ ਡਾਕਟਰ ਸਾਹਿਬ ਦਾ ਇਸ਼ਾਰਾ ਕਿੱਧਰ ਨੂੰ ਆ ਵੇਖੋ ਮੈਂ ਉਹਦੇ ਵਿੱਚ ਨਹੀਂ ਜਾਣਾ ਹੈ ਪਰ ਉਹਦਾ ਜਿਹੜਾ ਕੰਟੈਕਟ ਨੇ ਉਹ ਬਿਲਕੁਲ ਬਿਲਕੁਲ ਵਾਜਬ ਜਿਹੜੀ ਗੱਲ ਹੈ ਉਹ ਹੈ ਕਿ ਕਿਉਂ ਕਿਉਂ ਜਿਹੜਾ ਵਾ ਸਾਡੇ ਇਸ ਤਰ੍ਹਾਂ ਦੀ ਹਾਲਾਤ ਬਣੇ ਨੇ ਪਿਛਲੇ ਸਮੇਂ ਦੇ ਵਿੱਚੋਂ ਕਿ ਅਸੀਂ ਜਿਹੜਾ ਵਾ ਕੇਸ ਟੂ ਕੇਸ ਜਿਹੜੇ ਹਾਰ ਰਹੇ ਹਾਂ ਕੇਸ ਟੂ ਕੇਸ ਜਿਹੜੇ ਆ ਉਹ ਹਾਰ ਰਹੇ ਹਾਂ ਹਾਈਕੋਰਟ ਦੇ ਵਿੱਚ ਵੀ ਸਰਕਾਰ ਦੇ ਖਿਲਾਫ ਤੇ ਇਹ ਸਾਰਾ ਕੁਝ ਕਿ ਕਿਤੇ ਨਾ ਕਿਤੇ ਜਿਹੜੇ ਸਾਡੇ ਜਿਹੜੇ ਕਾਨੂੰਨ ਘਾੜੇ ਨੇ ਜਿਹੜੇ ਸਾਡੇ ਏਜੀ ਆਫਿਸ ਜਿਹਨੂੰ ਅਸੀਂ ਕਹਿੰਦੇ ਹਾਂ ਜਿਹੜਾ ਪੰਜਾਬ ਦਾ ਹੈ ਉਹਦੇ ਵਿੱਚ ਉਸ ਤਰ੍ਹਾਂ ਦੇ ਜਿਹੜੇ ਬੰਦੇ ਆ ਜਿਹੜੇ ਪੂਰੇ ਐਕਸਪਰਟ ਹੋਣ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਕਿ ਇਕੱਲੀ ਇਕੱਲੀ ਚੀਜ਼ ਕੌਮਾ ਫੁੱਲ ਸਟੋਪ ਕਿੱਥੇ ਕੀ ਲੈਣਾ ਦੀ ਲਿਖਣਾ ਕੀ ਕਰਨਾ ਉਹ ਇਕੱਲੀ ਇਕੱਲੀ ਚੀਜ਼ ਦੇ ਉੱਤੇ ਐਕਸਪਰਟਾਈਜ਼ ਕਰਕੇ ਆਪਣਾ ਜਿਹੜਾ ਇੱਕ ਕਾਨੂੰਨ ਬਣਾਉਣ ਉਹ ਇੱਕ ਜਿਹੜਾ ਵਾ ਸ਼ਾਇਦ ਜਿਹੜੀ ਦੇਰੀ ਦੀ ਗੱਲ ਕੀਤੀ ਹੈ ਕਿੰਗਰਾ ਸਾਹਿਬ ਨੇ ਉਹ ਇਹਨਾਂ ਨੇ ਐਕਸਪਲੇਨ ਕਰਨ ਦੀ ਕੀਤੀ ਹੈ ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਇੱਕ ਇੰਟਲੈਕਟ ਜਿਹੜਾ ਇੰਟਲੈਕਟ ਜਿਹੜਾ ਘਾਟ ਹੈ ਜਿਹੜੀ ਸਪੈਸ ਜਿਹੜੇ ਬੰਦੇ ਆ ਜਿਹਨਾਂ ਦੇ ਨੌਲੇਜ ਹੈ ਲਾ ਦੇ ਵਿੱਚ ਉਹਨਾਂ ਦੀ ਇੱਕ ਪਿਛਲੇ ਸਮੇਂ 'ਚ ਏ ਜੀ ਆਫਿਸ ਦੇ ਵਿੱਚ ਜਿਹੜੀ ਹੈ ਇੱਕ ਘਾਟ ਜਿਹੜੀ ਉਹ ਰੜਕਦੀ ਰਹੀ ਹੈ ਤਾਂ ਇੱਕ ਇਹ ਵੀ ਕਾਰਨ ਹੋ ਸਕਦਾ ਹੈ ਕਿ ਇਸ ਜਿਹੜਾ ਖਰੜਾ ਜਿਹੜਾ ਫਾਈਨਲ ਖਰੜੇ ਦੀ ਸ਼ੇਪ ਦੇਣੀ ਸੀ ਉਹਦੇ ਵਿੱਚ ਜਿਹੜੀ ਉਹ ਦੇਰੀ ਹੋ ਰਹੀ ਜਿਹੜੀ ਉਹ ਲੱਗ ਰਹੀ ਹੈ ਠੀਕ ਹੈ ਹਰਦੀਪ ਸਿੰਘ ਗੰਗਰਾ ਬਾਠ ਸਾਹਿਬ ਨੇ ਜਿਹੜਾ ਗਰਗ ਸਾਹਿਬ ਨੇ ਸਵਾਲ ਚੁੱਕਿਆ ਸੀ ਬਾਠ ਸਾਹਿਬ ਨੇ ਉਸ ਸਵਾਲ ਨੂੰ ਉਸ ਦਫ਼ਤਰ ਤੱਕ ਪਹੁੰਚਾਤਾ ਹੈ ਹਰਦੀਪ ਸਿੰਘ ਗੰਗਰਾ ਤੁਸੀਂ ਇਸ ਤਰ੍ਹਾਂ ਇਤਫਾਕ ਰੱਖਦੇ ਹੋ ਇਸੇ ਕਰਕੇ ਦੇਰੀ ਹੋਈ ਹੈ ਨਹੀਂ ਦੇਖੋ ਤੁਸੀਂ ਇੱਕ ਪਾਸੇ ਜਦੋਂ ਗਰਗ ਸਾਹਿਬ ਕਹਿੰਦੇ ਨੇ ਕਿ ਉਹਦੇ ਚ ਕੌਮਾ ਬਿੰਦੀ ਜਿਹੜੀ ਹੈ ਪੰਕਚੁਏਸ਼ਨ ਦੇਖੋ ਮੈਂ ਦੱਸਦਾ ਬੜੀ ਇੰਪੋਰਟੈਂਟ ਹੁੰਦੀ ਹੈ ਲਾਅ ਦੇ ਵਿੱਚ ਹੀ ਪੰਕਚੁਏਸ਼ਨ ਬੜੀ ਇੰਪੋਰਟੈਂਟ ਹੁੰਦੀ ਹੈ ਮਾਰੋ ਮਤ ਜਾਣੇ ਦੋ ਕੌਮੇ ਨੇ ਵਾਦਾ ਫਰਕ ਸਾਰਾ ਕੁਝ ਬਿਲਕੁਲ ਅੱਖਰ ਹੀ ਉਲਟ ਗਿਆ ਸਾਰਾ ਕੁਝ ਸੋ ਇਹ ਜਿਹੜੀ ਚੀਜ਼ ਹੈ ਨਾ ਇਹ ਸਿਰਫ ਲਾਅ ਦੇ ਵਿੱਚ ਮੈਟਰ ਕਰਦੀ ਹੈ ਔਰ ਇਸ ਕਰਕੇ ਇਹਨੂੰ ਰੂਲ ਕਮੇਟੀ ਜਾਣਾ ਇਹਨੇ ਕੈਬਨਿਟ 'ਚ ਜਾਣਾ ਬਿੱਲ ਨੇ ਫਿਰ ਅਪਰੂਵਲ ਹੋਣੀ ਫਿਰ ਸਾਰੇ ਜਿਹੜੇ ਮਹਿਕਮੇ ਆ ਉਹਨਾਂ ਦੇ ਕੰਸੈਂਟ ਲੈਣੇ ਖੇਤੀ ਬੋਰਡ ਜਿਹੜਾ ਮੰਡੀਕਰਨ ਬੋਰਡ ਦਾ ਉਹਦਾ ਜੋੜਦਾ ਉਹਦੇ ਵਿਊ ਲੈਣੇ ਫਿਰ ਹੋਰਨਾਂ ਦੇ ਇਹ ਜਿਹੜਾ ਇਹ ਪ੍ਰੋਸੈਸ ਹੈ ਇੱਕ ਜਿਹੜਾ ਐਕਟ ਹੈ ਨਾ ਉਹ ਪਹਿਲਾਂ ਸਾਰਿਆਂ ਕੋਲੇ ਡਰਾਫਟ ਐਕਟ ਜਿਹੜਾ ਸਾਰਿਆਂ ਫਿਰ ਲਾਅ ਦੇ ਵਿੱਚ ਜਾਣਾ ਉਹਦੀ ਲੀਗਲ ਪਰਿਭਾਸ਼ਾ ਬਣਨੀ ਲੀਗਲ ਲੈਂਗੁਏਜ ਬਣਨੀ ਕਿਤੇ ਮੇ ਹੁੰਦਾ ਹੈਗਾ ਕਿਤੇ ਸ਼ੁੱਧ ਹੁੰਦਾ ਸੋ ਇਹ ਮੇ ਤੇ ਸ਼ੁੱਧ ਵੀ ਆਪਾਂ ਆਮ ਇਸਤੇਮਾਲ ਕਰ ਲੈਂਦੇ ਹਾਂ ਪਰ ਲਾਅ ਦੇ ਵਿੱਚ ਬੜਾ ਮੈਟਰ ਕਰਦਾ ਹੈ ਮੇ ਹੈ ਮੇ ਨਾਟ ਹੈਪਨ ਮੇ ਹੈਪਨ ਸ਼ੁੱਧ ਮਸਟ ਹੈਪਨ ਸੋ ਇਹ ਕਈ ਚੀਜ਼ਾਂ ਜਿਹੜੀਆਂ ਨੇ ਲਾਅ ਦੇ ਵਿੱਚ ਦੇਖੀਆਂ ਜਾਂਦੀਆਂ ਅਸੀਂ ਡਰਾਫਟ ਕਰਦੇ ਰਹੇ ਹਾਂ ਕਾਨੂੰਨ ਵੀ ਪਰ ਅਲਟੀਮੇਟਲੀ ਫਿਰ ਉਹ ਲਾਅ ਮਿਨਿਸਟਰੀ ਜਾਂਦਾ ਹੈਗਾ ਲਾਅ ਮਿਨਿਸਟਰੀ ਨੂੰ ਦੇਖਦੀ ਹੈ ਉਹਦਾ ਜਿਹੜਾ ਲੀਗਲ ਉਹਦਾ ਜਿਹੜਾ ਡਰਾਫਟਿੰਗ ਹੁੰਦੀ ਹੈ ਸੋ ਇਹ ਚੀਜ਼ਾਂ ਡਿਲੇ ਕਰ ਦਿੰਦੀਆਂ ਨੇ ਕੋਈ ਸਿੰਪਲ ਗੱਲ ਨਹੀਂ ਹੈ ਦੇਖੋ ਕਿੱਡਾ ਵੱਡਾ ਰਿਸਕ ਕਾਂਗਰਸ ਦੇ ਹਰ ਬੁਲਾਰੇ ਨੇ ਅੱਜ ਆਖਿਆ ਕਿ ਅਸੀਂ ਸਰਕਾਰ ਦੀ ਬਰਖਾਸਤੀ ਵੀ ਬਰਦਾਸ਼ਤ ਕਰਨ ਨੂੰ ਤਿਆਰ ਆ ਠੀਕ ਠੀਕ ਹੈ ਸਰ ਇਹ ਮਜ਼ਾਕ ਹੈ ਕਿਹੜੀ ਸਰਕਾਰ ਇਹ ਕਹਿ ਸਕਦੀ ਹੈ ਇਹ ਮਜ਼ਾਕ ਨਹੀਂ ਹੈ ਠੀਕ ਹੈ ਸਰ ਇਹ ਬਹੁਤ ਸੀਰੀਅਸ ਗੱਲ ਹੈ ਅਕਾਲੀ ਦਲ ਜ਼ਿੰਦਗੀ ਦੇ ਵਿੱਚ ਉਹ ਤਾਂ ਅਸਤੀਫਾ ਦੇ ਕੇ ਕਹਿੰਦੇ ਅਸੀਂ ਸ਼ਹਾਦਤ ਦੇ ਦਿੱਤੀ ਚੀਚੀ ਨੂੰ ਲੱਗਿਆ ਲਹੂ ਦੇ ਸ਼ਹੀਦ ਬਣ ਗਏ ਇੱਥੇ ਸਰਕਾਰ ਬਰਖਾਸਤੀ ਤੱਕ ਵੀ ਰਿਸਕ ਲੈਣ ਨੂੰ ਤਿਆਰ ਹੈ ਸਟਿਲ ਯੂ ਆਰ ਡਾਊਟਿੰਗ ਦ ਇੰਟੈਗ੍ਰਿਟੀ ਆਫ ਦੀ ਗਵਰਨਮੈਂਟ ਜੇ ਕੱਲ ਨੂੰ ਸਰ ਜੇ ਕੱਲ ਨੂੰ ਕਿਸਾਨ ਜਥੇਬੰਦੀਆਂ ਇਹ ਮੰਗ ਕਰ ਲੈਣ ਕਿ ਤੁਹਾਡੇ ਕੋਲ ਕੁਝ ਹੁੰਦਾ ਨਹੀਂ ਪਿਆ ਸਾਰੇ ਐਮਪੀ ਅਸਤੀਫਾ ਦੇ ਦੇ ਦੋਗੇ ਦੇਖੋ ਫਿਰ ਉਹੀ ਗੱਲ ਜੇ ਕੁਝ ਨਹੀਂ ਹੁੰਦਾ ਹੋਇਆ ਤਾਂ ਜ਼ਰੂਰ ਦੇ ਦੇਣਗੇ ਚਲੋ ਠੀਕ ਹੈ ਸਰ ਸਾਡੇ ਤੋਂ ਕੁਝ ਵੀ ਨਾ ਹੋਇਆ ਤਾਂ ਫਿਰ ਕੁਝ ਤਾਂ ਕਰਨਾ ਹੀ ਪਏਗਾ ਚਲੋ ਇੱਕ ਛੋਟਾ ਬ੍ਰੇਕ ਲੱਗੇ ਵਾਪਸ ਆ ਰਹੇ ਹਾਂ ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ ਸਵਾਲ ਇਹ ਵੀ ਹੈਗਾ ਕਿ ਪੰਜਾਬ ਜਿਹੜਾ ਲੀਡ ਲੈ ਕੇ ਇਸ ਪੂਰੇ ਮੁੱਦੇ ਦੇ ਉੱਤੇ ਅੱਗੇ ਖੜਾ ਹੋਇਆ ਇਸ ਲੀਡ ਦੇ ਨਾਲ ਪੰਜਾਬ ਬਾਕੀ ਸਿਆਸਤ 'ਤੇ ਕਿੰਨਾ ਪ੍ਰਭਾਵ ਛੱਡ ਪਾਉਂਦਾ ਬਾਕੀ ਕਿਸਾਨੀ ਹੈ ਜਿਹੜੀ ਬਾਕੀ ਕਿਸਾਨੀ ਦੇ ਮੁੱਦੇ ਆ ਜਿਹੜਾ ਉਹਨਾਂ 'ਤੇ ਪ੍ਰਭਾਵ ਕਿੰਨਾ ਜਮਾ ਪਾਉਂਦਾ ਸਵਾਲ ਇਹ ਵੀ ਹੈਗਾ ਬ੍ਰੇਕ ਤੋਂ ਵਾਪਸ ਆ ਰਹੇ ਕੇਂਦਰੀ ਖੇਤੀ ਕਾਨੂੰਨਾਂ ਖਿਲਾਫ਼ ਪੰਜਾਬ ਦੇ ਵਿਧਾਨਕਾਰਾਂ ਕੋਲ ਕਿਹੜੇ ਅਧਿਕਾਰ ਆ ਹਰਦੀਪ ਸਿੰਘ ਗਿੰਗਰਾ
ਤੁਹਾਡੇ ਲਈ ਇਹ ਵੀ ਇੱਕ ਪ੍ਰੀਖਿਆ ਦੀ ਘੜੀ ਹੈ, ਇਮਤਿਹਾਨ ਦੀ ਘੜੀ ਹੈ ਕਿ ਤੁਸੀਂ ਇਸ ਤਰੀਕੇ ਦਾ ਪ੍ਰੈਸ਼ਰ ਬਿਲਟ ਅਪ ਕਰੋ ਤਾਂ ਜੋ ਕਾਂਗਰਸ ਦੀਆਂ ਬਾਕੀ ਸਰਕਾਰ ਹੈ ਜਾਂ ਦਿੱਲੀ ਵਿੱਚ ਜਿਵੇਂ ਆਮ ਆਦਮੀ ਪਾਰਟੀ ਸਰਕਾਰ ਹੈ ਉਹਨਾਂ 'ਤੇ ਵੀ ਇੱਕ ਪ੍ਰੈਸ਼ਰ ਬਿਲਡਿੰਗ ਹੋ ਜਾਵੇ ਕਿ ਉਹ ਵੀ ਇਹੋ ਜਿਹਾ ਕਾਨੂੰਨ ਇਹੋ ਜਿਹਾ ਬਿੱਲ ਜਾਂ ਇਹੋ ਜਿਹਾ ਮਤਾ ਲੈ ਕੇ ਆਵੇ ਉਹਨਾਂ 'ਤੇ ਦਬਾਅ ਪਾਉਣ ਦੇ ਲਈ ਵੀ ਤੁਹਾਡੇ ਤੁਸੀਂ ਸਾਰਾ ਕੁਝ ਕੰਮ ਕਰਦੇ ਪਏ ਹੋ ਹਰਦੀਪ ਸਿੰਘ ਇੰਗਰਾ, ਪੋਲੀਟੀਕਲ ਪੋਲੀਟਿਕਸ ਹੈ ਇਸ ਤਰੀਕੇ ਨਾਲ ਸੋਚਦੀ ਹੈ ਹਰਦੀਪ ਸਿੰਘ ਇੰਗਰਾ? ਦੇਖੋ ਅਸੀਂ ਰਾਹ ਤਿਆਰ ਕਰਾਂਗੇ, ਕਾਂਗਰਸ ਦੀਆਂ ਸਰਕਾਰਾਂ ਹਰ ਹਾਲਤ ਦੇ ਵਿੱਚ ਉਸ ਰਾਹ ਤੇ ਚੱਲਣਗੀਆਂ, ਲੇਕਿਨ ਜਿੱਥੋਂ ਤੱਕ ਦੂਜੀਆਂ ਸਰਕਾਰਾਂ ਦਾ ਸਵਾਲ ਹੈ ਜਿਨ੍ਹਾਂ ਪਾਰਟੀਆਂ ਦਾ ਤੁਸੀਂ ਨਾਂ ਲਿਆ, ਉਹ ਆਪਦੀ ਸਟ੍ਰੈਟਜੀ ਆਪ ਬਣਾਉਣ ਕਿ ਉਹ ਕਿਸ ਰਾਹ ਤੇ ਚੱਲਣੀਆਂ ਚਾਹੁੰਦੀਆਂ। ਅਸੀਂ ਵਿਲ ਬੀਟ ਦਾ ਨਿਊ ਪਾਸ। ਨਹੀਂ ਉਹ ਠੀਕ ਹੈ ਸਰ ਕਰਦੀਪ ਸਿੰਘ ਗਿੰਗਰਾ, ਇਹ ਤੁਸੀਂ ਕਰਕੇ ਉਦੋਂ ਬਾਅਦ ਤੁਸੀਂ ਕਹੋਗੇ ਦਿੱਲੀ ਵਿੱਚ ਵੀ ਕਰੋ, ਇਹ ਕਿਉਂ ਨਹੀਂ ਕਰਦੇ ਤੁਸੀਂ? ਉਸ ਤੋਂ ਬਾਅਦ ਇਸ ਟੈਕਟਿਕਸ ਤੇ ਵੀ ਆਓਗੇ ਹਰਦੀਪ ਸਿੰਘ ਗਿੰਗਰਾ? ਦੇਖੋ ਅਸੀਂ ਤਾਂ ਕਵਾਂਗੇ ਕਿ ਬੀਜੇਪੀ ਦਾ ਰੂਲ ਹਰਿਆਣੇ 'ਚ ਵੀ ਹੋਣਾ ਚਾਹੀਦਾ, ਪਰ ਇਹ ਤਾਂ ਉਹਨਾਂ ਦੀ ਮਰਜ਼ੀ ਹੈ ਸਰਕਾਰ ਦੀ ਕਰਨ ਨਾ ਕਰਨ, ਪਰ ਅਸੀਂ ਇੱਕ ਅਨਬੀਟਨ ਪਾਥ ਦੇ ਉੱਤੇ ਚੱਲ ਰਹੇ ਹਾਂ। ਅਨਬੀਟਨ ਪਾਥ ਦੇ ਉੱਤੇ ਜਿਹੜੇ ਬੰਦੇ ਰਾਹ ਬਣਾਉਂਦੇ ਆ ਉਹਨਾਂ ਨੂੰ ਤਕਲੀਫਾਂ ਆਉਂਦੀਆਂ, ਉਹਨਾਂ ਰਾਹਾਂ ਤੇ ਵੀ ਕਈ ਬੰਦੇ ਨਹੀਂ ਚੱਲ ਸਕਦੇ, ਉਹਨਾਂ ਨੂੰ ਤਕਲੀਫਾਂ ਹੁੰਦੀਆਂ ਉਹਨਾਂ ਰਾਹਾਂ ਤੇ ਚੱਲਣ ਵਾਸਤੇ ਵੀ। ਇਸ ਕਰਕੇ ਕਾਂਗਰਸ ਸਰਕਾਰ ਭਾਰਤ ਦੇ ਵਿੱਚ ਫੈਡਰਲ ਢਾਂਚੇ ਵਾਸਤੇ ਰਾਹ ਬਣਾਏਗੀ, ਪਹਿਲਾਂ ਵੀ ਬਣਾਇਆ ਸੀ ਰਾਜਸਥਾਨ। ਚਲੋ ਫੈਡਰਲ ਢਾਂਚੇ ਦਾ ਜ਼ਿਕਰ ਕਰ ਲਿਆ ਤੁਸੀਂ, 254(2) ਦੇ ਵਿੱਚ ਲੇਬਰ ਲਾ ਚੇਂਜ ਕੀਤਾ ਰਾਜਸਥਾਨ ਗਵਰਨਮੈਂਟ ਨੇ, ਚੈੱਕ ਕਰੋ ਰਾਜਸਥਾਨ ਦਾ ਲੇਬਰ ਲਾ ਹੋਰ ਹੈ, ਕੇਂਦਰ ਦਾ ਲੇਬਰ ਲਾ ਹੋਰ ਹੈ, ਪਰ ਉੱਥੇ ਪ੍ਰੈਜ਼ੀਡੈਂਟ ਨੇ ਉਹਨੂੰ ਅਸੈਂਟ ਦੇ ਦਿੱਤੀ ਸੀ। ਰਾਖਾ ਕਿਹਾ ਗਿਆ ਸੀਗਾ ਉਦੋਂ ਸਥਿਤੀ ਹੋਰ ਸੀ, ਉਦੋਂ ਸਰਕਾਰ ਕੇਂਦਰ ਵਿੱਚ ਵੀ ਹੋਰ ਸੀ ਤੇ ਗਵਰਨਰ ਸਾਹਿਬ ਹੈ ਉਹ ਵੀ ਇਹਨਾਂ ਦੇ ਆਪਦੇ ਸੀਗੇ। ਮੇਰਾ ਸਵਾਲ ਹੈ ਬਾਠ ਸਾਹਿਬ, ਹੁਣ ਸਥਿਤੀ ਹੋਰ ਹੈ 16 ਸਾਲਾਂ ਬਾਅਦ, ਹੁਣ ਖੇਤਾਂ ਦਾ ਰਾਖਾ ਬੰਨਾ ਕੈਪਟਨ ਅਮਰਿੰਦਰ ਸਿੰਘ ਲਈ ਸੌਖਾ ਹੈ ਕਿ ਔਖਾ ਹੈ ਬਾਠ ਸਾਹਿਬ? ਕੇਪੀ ਸਿੰਘ ਜੀ ਦੇਖੋ, ਜੋ ਸਟੈਂਡ ਜਿਹੜਾ ਵਾ ਪੰਜਾਬ ਦੀ ਗਵਰਨਮੈਂਟ ਲੈ ਰਹੀ ਆ ਇਹਨੂੰ ਸਾਨੂੰ ਜਿਹੜਾ ਵਾ ਉਹ ਐਪਰੀਸ਼ੀਏਟ ਕਰਨਾ ਚਾਹੀਦਾ। ਮੈਂ ਸਮਝਦਾ ਕਿ ਕੋਈ ਸੌਖਾ ਕੰਮ ਨਹੀਂ ਹੈ ਜਿਹੜਾ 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 ਰਾਹ ਜਿਹੜਾ ਵਾ ਜਿਸ ਰਾਹ ਨੂੰ ਜਿਹੜਾ ਵਾ ਲਾਇਆ ਜਾ ਰਿਹਾ ਜਿਸ ਰਾਹ ਵੱਲ ਜਾ ਰਹੇ ਆ ਇਹ ਮਤਲਬ ਜਿਹੜਾ ਕਾਫੀ ਔਖਾ ਵਾ, ਔਰ ਇਹਦੇ ਵਿੱਚ ਜਿਹੜੇ ਆ ਕੁਝ ਮਸਲੇ ਵੀ ਪੈਦਾ ਹੋਣਗੇ। ਹਾਂ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਟੂ ਦੀ ਪੁਆਇੰਟ ਕਿ ਆਲਰੇਡੀ ਜਿਹੜੀ ਸਾਡੀ ਸੁਪਰੀਮ ਕੋਰਟ ਹੈ ਉਹਦੇ ਵਿੱਚ ਕਾਂਗਰਸ ਦੇ MP ਔਰ ਇੱਕ CPI ਦਾ ਜਿਹੜਾ MP ਰਾਜ ਸਭਾ ਦਾ ਉਹਨਾਂ ਨੇ ਇਹ ਸਾਰੇ ਬਿੱਲ ਚੈਲੰਜ ਕੀਤੇ ਆ ਜਿਹਦੇ ਵਿੱਚ ਨੋਟਿਸ ਜਿਹੜਾ ਵਾ ਉਹ ਹੋ ਗਿਆ ਹੋਇਆ। ਇਹ ਜਿਹੜਾ ਵੀ ਕੋਈ ਪੰਜਾਬ ਦੇ ਵਿੱਚੋਂ ਇਹਨਾਂ ਨੇ ਕਾਨੂੰਨ ਪਾਸ ਕਰਨਾ ਉਹਦੇ ਨਾਲ ਸੰਬੰਧ, ਜੇ ਉਹ ਰਾਸ਼ਟਰਪਤੀ ਉਹਨੂੰ ਪਾਸ ਨਹੀਂ ਕਰਦਾ ਜਿਹਦੀ ਕਿ ਸੰਭਾਵਨਾ ਹੈ ਕਿ ਨਹੀਂ ਕਰੇਗਾ, ਉਹ ਵੀ ਨਾਲ ਜੁੜ ਕੇ ਜਿਹੜਾ ਵਾ ਉਹ ਉੱਥੇ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਹੋਏਗਾ। ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਕਿਹਾ ਸੀ ਕਿ ਕਿਉਂ ਜਿਹੜਾ ਇਹ ਪਾਸ ਜਦੋਂ ਵਿਧਾਨ ਸਭਾ ਨੇ ਕੀਤਾ ਤੇ ਇਹਨੂੰ ਐਸੈਂਟ ਜਿਹੜੀ ਆ ਮਨਜ਼ੂਰੀ ਕਿਉਂ ਨਹੀਂ ਦਿੱਤੀ ਜਾ ਰਹੀ, ਇਹ ਸਾਰਾ ਜਿਹੜਾ ਪੈਕੇਜ ਹੈ ਅਲਟੀਮੇਟ ਸੁਪਰੀਮ ਕੋਰਟ ਦੇ ਵਿੱਚ ਜਾਣਾ ਵਾ, ਪਰ ਡਿਪੈਂਡ ਇਹ ਕਰਦਾ ਕਿ ਅਸੀਂ ਕਿੰਨਾ ਸਟਰੋਂਗ ਜਿਹੜਾ ਕਾਨੂੰਨ ਹੈ ਉਹ ਬਣਾ ਦੇਣੇ ਆ ਤਾਂ ਕਿ ਉਹਦੀ ਜਿਹੜੀ ਬੁਨਿਆਦ ਇੰਨੀ ਸਟਰੋਂਗ ਹੋਵੇ ਕਿ ਕੱਲ ਨੂੰ ਸੁਪਰੀਮ ਕੋਰਟ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ। ਲਾਸਟ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਜੀ, ਲਾਸਟ ਜਿਹੜੀ ਕਹਿਣੀ ਚਾਹੁੰਦਾ, ਦੇਖੋ ਜੀ ਪ੍ਰਧਾਨ ਮੰਤਰੀ ਸਾਹਿਬ ਜਿਹੜੀ ਆਪਦੀ ਮਨ ਦੀ ਬਾਤ ਕਰਦੇ ਆ ਕਰਨ, ਉਹਨਾਂ ਨੂੰ ਰਾਈਟ ਆ, ਪ੍ਰਧਾਨ ਮੰਤਰੀ ਹੈ, ਪਰ ਮਨ ਦੀ ਬਾਤ ਲੋਕਾਂ ਦੀ ਵੀ ਸੁਣਨੀ ਚਾਹੀਦੀ ਹੈ। ਪੰਜਾਬ ਦੀ ਸਾਰੀ ਕਿਸਾਨੀ, ਪੰਜਾਬ ਦੇ ਸਾਰੇ ਲੋਕ ਜਿਹੜੇ ਆ ਉਹਨਾਂ ਦੀ ਵੀ ਮਨ ਦੀ ਬਾਤ ਸੁਣ ਕੇ ਇਹਦੇ ਮੁਤਾਬਕ ਜਿਹੜਾ ਵਾ ਅੱਗੇ ਆਪਣੇ ਆਪ ਨੂੰ ਚੇਂਜ ਕਰਨ। ਪੋਲਿਟਿਕਸ ਦੇ ਵਿੱਚ ਕੋਈ ਅੜੀ ਨਹੀਂ ਹੁੰਦੀ, ਕੋਈ ਰਿਜਿਡਿਟੀ ਨਹੀਂ ਹੁੰਦੀ, ਫਲੈਕਸੀਬਿਲਟੀ ਹੁੰਦੀ ਹੈ, ਲੋਕਾਂ ਦਾ ਜਿਹੜਾ ਖਦਸ਼ੇ ਨੇ ਉਹਨਾਂ ਨੂੰ ਦੂਰ ਕਰਨ, ਤੇ ਜਿਹੜੇ ਪੰਜਾਬ ਦੇ ਉਹ ਦੇਸ਼ ਦੇ ਹਾਲਾਤ ਵਿਗੜਨ ਵੱਲ ਨੂੰ ਜਾਣਗੇ ਉਹਨਾਂ ਤੋਂ ਜਿਹੜਾ ਤਾਂ ਅੱਗੇ ਰੋਕਿਆ ਜਾ ਸਕੇ। ਠੀਕ ਹੈ ਹਰਜੀਤ ਸਿੰਘ, ਮੈਂ ਆਊਂਗਾ ਸਰ ਅਖੀਰ ਵਿੱਚ ਦਊਂਗਾ ਵਕਤ ਤੁਹਾਨੂੰ। ਡਾਟਾ ਕਰ ਮੈਂ ਆਊਂਗਾ ਸਰ। ਮੇਰਾ ਸਵਾਲ ਹੈ ਤੁਹਾਨੂੰ ਅਖੀਰਲਾ ਇਹੀ ਹੈ, ਇਹਦਾ ਮਤਲਬ ਜਿੰਨੀਆਂ ਵੀ ਇਹ ਸਾਰੀਆਂ ਪ੍ਰਕਿਰਿਆਵਾਂ ਹੋ ਰਹੀਆਂ, ਚਾਹੇ ਗ੍ਰਾਮ ਸਭਾ ਦੇ ਮਤੇ ਹੈ, ਚਾਹੇ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੈ, ਜਾਂ ਜਿਸ ਤਰੀਕੇ ਨਾਲ ਸਾਰੇ ਆਪਦਾ ਰਾਏ ਮਸਲ ਰੱਖ ਰਿਹਾ, ਸੁਪਰੀਮ ਕੋਰਟ ਦੇ ਵਿੱਚ ਕੇਸ ਸਟਰੋਂਗ ਕਰਨ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ, ਇਹਨਾਂ ਨੂੰ ਇਹ ਸਮਝ ਆ ਕਿ ਅਸੀਂ ਕੇਂਦਰ ਦੇ ਕਾਨੂੰਨ ਨੂੰ ਸੁਪਰੀਮ ਕੋਰਟ ਤੋਂ ਬਿਨਾਂ ਉਸ ਤਰੀਕੇ ਨਾਲ ਚੈਲੰਜ ਨਹੀਂ ਕਰ ਸਕਦੇ, ਇਸ ਲਈ ਬੇਸ ਉਹੋ ਜਿਹਾ ਤਿਆਰ ਕੀਤਾ ਜਾਵੇ ਤਾਂ ਜੋ ਸੁਪਰੀਮ ਕੋਰਟ ਵਿੱਚ ਮਜ਼ਬੂਤੀ ਨਾਲ ਪੱਖ ਰੱਖਿਆ ਜਾ ਸਕੇ? ਡਾਕਟਰ ਗਰਗ, ਤੁਸੀਂ ਇਤਫਾਕ ਰੱਖਦੇ ਹੋ ਸਰ ਇਸ ਕੰਟੈਕਸਟ ਨਾਲ? ਨਹੀਂ, ਇਹ ਦੋਨੇ ਗੱਲਾਂ ਨੇ ਜਿਹੜੀਆਂ ਮੈਂ ਪਹਿਲਾਂ ਵੀ ਕਿਹਾ ਸੀ, ਇਹ ਪ੍ਰੈਜੀਡੈਂਟ ਕੋਲ ਭੇਜਣਾ ਵੀ, ਪ੍ਰੈਜੀਡੈਂਟ ਸਾਹਿਬ ਨੂੰ ਵੀ ਇਹ ਸੋਚਣਾ ਪਏਗਾ ਵੀ ਜੇ ਸਟੇਟ ਨੇ ਬਣਾਇਆ ਤਾਂ ਇਸ ਤਰ੍ਹਾਂ ਨਹੀਂ ਹੈ ਕਿ ਪ੍ਰੈਜੀਡੈਂਟ ਸਾਹਿਬ ਇਹ ਕਹਿ ਦੇਣਗੇ ਸਿੱਧਾ ਹੀ ਵੀ ਕਿਉਂਕਿ ਕੇਂਦਰ ਨੇ ਕਾਨੂੰਨ ਬਣਾਤਾ ਇਸ ਕਰਕੇ ਹੁਣ ਇਹਨਾਂ ਦਾ ਰੱਦ, ਇਹ ਨਹੀਂ ਹੁੰਦਾ ਉਹਨੂੰ ਐਗਜ਼ਾਮਿਨ ਕਰਨਗੇ ਪ੍ਰੋਪਰਲੀ, ਉਹ ਲੀਗਲ ਐਕਸਪਰਟ ਦੇਖਣਗੇ ਵੀ ਜਿਹੜੇ ਇਹ, ਮੈਂ ਉਹੀ ਪ੍ਰੋਵੀਜ਼ਨ ਸੀ ਗੱਲ ਤਾਂ ਹੀ ਕਰਦਾ ਵੀ ਤੁਸੀਂ ਇਹਨੂੰ ਐਂ ਪੜ੍ਹੋ ਜੀ, ਕਾਂਸਟੀਟਿਊਸ਼ਨ ਦੇ ਅੰਡਰ ਅਸੀਂ ਬਣਾ ਰਹੇ ਹਾਂ ਕਾਂਸਟੀਟਿਊਸ਼ਨ, ਅਸੀਂ ਉਹਨਾਂ ਤੋਂ ਐਂ ਡਿਫਰ ਨਹੀਂ, ਪਰ ਉਹ ਸਾਡਾ ਇਹ ਨਹੀਂ ਕਰ ਸਕਦੇ ਸੀ, ਉਹਨਾਂ ਨੇ ਜਿਹੜਾ ਬਣਾਇਆ ਉਹ ਇਲੀਗਲ ਹੈ, ਇੱਕ ਤਾਂ ਇਹ ਗੱਲ ਹੈ। ਦੂਜੀ ਗੱਲ, ਮੈਂ ਅਜੇ ਵੀ ਕਿੰਗਰਾ ਸਾਹਿਬ ਦੀ ਗੱਲ ਦੇ ਉੱਤੇ ਇੱਕ ਕਮੈਂਟ ਜ਼ਰੂਰ ਦੇਣਾ ਚਾਹਾਂਗਾ, ਇਹ ਕੇਂਦਰ ਨੇ ਵੀ ਇਹੀ ਕਰਿਆ, ਰਾਜ ਸਭਾ 'ਚ ਰਸ਼ ਥਰੂ ਕਰਿਆ ਬਿੱਲ ਨੂੰ, ਈਵਨ ਵੋਟਿੰਗ ਨਹੀਂ ਹੋਣ ਦਿੱਤੀ, ਜੇ
ਜਿਹੜੀਆਂ ਵਿਰੋਧੀ ਸਰਕਾਰਾਂ ਵੀ ਇਹ ਕਹਿਣਗੀਆਂ ਵੀ ਐਗਜੈਕਟਿਵ ਬਿੱਲ ਬਣਾਉਂਦੀ ਆ ਐਗਜੈਕਟਿਵ, ਕੈਪਟਨ ਸਾਹਿਬ ਨੇ ਨੀ ਉਹ ਪੜ੍ਹਨਾ, ਮੈਂ ਤੁਹਾਨੂੰ ਹੁਣ ਵੀ ਦੱਸ ਦਿੰਦਾ ਜਿਹੜੇ ਇਹਨਾਂ ਦੇ ਲਾਅ ਦੇ ਆ ਉਹ ਉਹਨਾਂ ਨੇ ਵੀ ਨੀ, ਉਹਨਾਂ ਨੂੰ ਵੀ ਕਿੰਨਾ ਕੁ ਪੜ੍ਹਨਗੇ। ਸਵਾਲ ਇਹ ਹੈ ਐਗਜੈਕਟਿਵ ਦਾ ਬਣਾਇਆ ਹੋਇਆ ਲੈਜਿਸਲੇਚਰ ਨੇ ਪਾਸ ਕਰਨਾ, ਜੇ ਉਸ ਲੈਜਿਸਲੇਚਰ 117 MLA ਨੂੰ ਉਹ ਬਿੱਲ ਪੜ੍ਹ ਕੇ ਆਪਣੇ ਆਪਣੇ ਐਕਸਪਰਟ ਤੋਂ ਰਾਏ ਲੈਣ ਦਾ ਮੌਕਾ ਹੀ ਨਹੀਂ ਮਿਲਦਾ, ਫਿਰ ਉਹ ਬਿੱਲ ਮੈਨੂੰ ਐਂ ਲੱਗਦਾ ਵੀ ਉਹ ਫਿਰ ਸਰਕਾਰ ਦੀ ਐਗਜੈਕਟਿਵ ਦਾ ਬਿੱਲ ਹੈ, ਉਹ ਵਿਧਾਨ ਸਭਾ ਦਾ ਬਿੱਲ ਹੈ ਹੀ ਨਹੀਂ ਭਾਵੇਂ ਉਹ ਵਿਧਾਨ ਸਭਾ ਨੇ ਪਾਸ ਕਰਿਆ ਹੋਵੇ। ਸੋ ਵਿਧਾਨ ਸਭਾ ਦੇ ਵਿੱਚ ਇਹੋ ਜਿਹਾ ਬਿੱਲ ਲੈ ਕੇ ਜਾਣ ਵਾਸਤੇ ਇਹਨੂੰ ਪੁਖਤਾ ਬਣਾਉਣ ਵਾਸਤੇ ਹੋਰ ਵੀ ਜ਼ਰੂਰੀ, ਹਾਲਾਂਕਿ ਅੱਜ ਵਿੱਤ ਮੰਤਰੀ ਸਾਹਿਬ ਨੇ ਕਿਹਾ ਕਿ 5 ਵਜੇ ਤੱਕ ਅਸੀਂ, ਮੈਨੂੰ ਨਹੀਂ ਪਤਾ 5 ਵਜੇ ਤੱਕ ਦੇਤਾ ਨਹੀਂ ਦੇਤਾ ਉਹਨਾਂ ਨੇ ਵੀ ਅਸੀਂ ਦੇ ਦਾਂਗੇ, ਤੇ ਜੇ 5 ਵਜੇ ਮਿਲ ਜੇ ਤਾਂ ਜਿੰਨੀਆਂ ਵਿਰੋਧੀ ਪਾਰਟੀਆਂ ਦੇ ਜਿੰਨੇ ਨੇ ਤਿੰਨੇ ਵਿਰੋਧੀ ਪਾਰਟੀਆਂ ਦੇ ਮੈਂਬਰ ਹੈਗੇ ਨੇ ਆਪ ਵਾਲਿਆਂ ਦੇ ਅਕਾਲੀਆਂ ਦੇ ਤੇ ਬੀਜੇਪੀ ਦੇ, ਉਹ ਰਾਤ ਨੂੰ ਚਾਹੇ ਜਿੰਨਾ ਮਰਜ਼ੀ ਔਖੇ ਹੋਣ ਆਪਦੇ ਐਕਸਪਰਟ ਨੂੰ, ਕਿਉਂਕਿ ਇਹ ਪੰਜਾਬ ਦਾ ਮਸਲਾ ਹੈ ਉਹਨੂੰ ਪੜ੍ਹਨ, ਫਿਰ ਇਹਨਾਂ ਨੇ ਤਾਂ ਚਲੋ ਮੰਨ ਲਓ ਵੀ ਸਰਕਾਰ ਨੇ ਨਲਾਇਕੀ ਕਰਤੀ ਲੇਟ ਕਰਨ ਦੀ, ਉਹਨੂੰ ਹੋਰ ਵਧੀਆ ਬਣਾ ਦੇਣ, ਸਾਡੇ ਕੋਲ 20 ਵਾਰੀ ਆਉਂਦਾ ਵੀ ਮਰੀਜ਼ ਲੇਟ ਆ ਜਾਂਦਾ ਤਾਂ ਵੀ ਅਸੀਂ ਉਹਦੇ ਥੋੜ੍ਹੇ ਇਲਾਜ ਬੰਦ ਕਰ ਦੇਣਾ। ਸੋ ਇਸ ਕਰਕੇ ਇੱਕ ਤਾਂ ਗੱਲ ਸੱਚੀ ਹੈ ਕਿ ਪੰਜਾਬ ਲੀਡ ਕਰ ਰਿਹਾ ਅੰਦੋਲਨ 'ਚ ਵੀ, ਪੰਜਾਬ ਇਸ ਗੱਲ 'ਚ ਵੀ ਲੀਡ ਕਰ ਰਿਹਾ ਹੈ ਕਿ ਪਹਿਲਾਂ ਅਸੈਂਬਲੀ 'ਚ ਮਤਾ ਪਾਸ ਕਰਿਆ, ਉਹ ਗਿਆ ਨਾ ਗਿਆ ਮੈਂ ਇਸ 'ਚ ਜਾਵਾਂਗਾ ਨਹੀਂ, ਉਹ ਪਾਸ ਕਰਨਾ ਆਪਣੇ ਆਪ 'ਚ ਬਹੁਤ ਵੱਡਾ ਸਟੈਪ ਸੀ। ਉਸ ਤੋਂ ਬਾਅਦ ਜਿਹੜਾ ਉਹ ਪਾਣੀਆਂ ਦੇ ਗੱਲ 'ਚ ਨਹੀਂ ਮੈਂ ਜਾਂਦਾ, ਉਹ ਵੱਡੀ ਵੱਡੀ ਗੱਲ ਸੀਗੀ। ਉਦੋਂ ਅੱਗੇ ਜਿਹੜਾ ਹੁਣ ਇਹ ਵੀ ਚਾਹੇ ਦਬਾਅ ਥੱਲੇ ਕਰਿਆ ਜਿਵੇਂ ਮਰਜ਼ੀ ਕਰਿਆ, ਅਸਤੀਫਾ ਦਿੱਤਾ ਹੈ ਹਰਸਿਮਰਤ ਕੌਰ ਬਾਦਲ ਨੇ, ਉਹ ਵੀ ਠੀਕ ਸਟੈਪ ਹੈ ਮੈਂ ਕਹਾਂਗਾ। ਜਿਹੜਾ ਕਾਂਗਰਸ ਨੇ ਇਹ ਡੱਟ ਕੇ ਕਰਿਆ ਕਿ ਅਸੀਂ ਵਿਧਾਨ ਸਭਾ 'ਚ ਲੈ ਕੇ ਆਵਾਂਗੇ ਕਿ ਆਹ ਅਸੀਂ ਪਾਸ ਕਰਾਂਗੇ ਜੋ ਵੀ ਹੁੰਦਾ, ਇਹ ਚੰਗੀ ਗੱਲ ਹੈ, ਇਹ ਪੰਜਾਬ ਜਾਗ ਰਿਹਾ। ਮੇਰੀ ਤਾਂ ਇਸ ਦੇ ਵਿੱਚ ਇੱਕੋ ਹੀ ਗੱਲ ਹੈ ਕਿ ਸਾਰੀਆਂ ਪਾਰਟੀਆਂ ਨੂੰ ਆਪਦੀ 2022 ਦੀ ਚੋਣ ਦੀ ਸਿਆਸਤ ਕਰਨ ਦਾ ਬਹੁਤ ਮੌਕਾ ਪਿਆ। ਆਹ ਜਿਹੜਾ ਮਾਮਲਾ ਜੇ ਫੈਡਰਲਿਜ਼ਮ ਵੱਲ ਨੂੰ ਜਿਵੇਂ ਸਾਰੇ ਲਿਜਾਣ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਪਰ ਇੱਕ ਦੂਜੇ ਦੋਸ਼ ਲਾਉਣ ਦੀ ਬਜਾਏ ਸਿੱਧਾ ਕੇਂਦਰ ਦੇ ਉੱਤੇ ਫੋਕਸ ਕਰਨਾ ਚਾਹੀਦਾ ਸਾਰਿਆਂ ਨੂੰ, ਇਹ ਇੱਕ ਦੂਜੇ ਤੇ ਫੋਕਸ ਕਰਦੇ ਨੇ। ਉਹ ਭਾਈ ਤੁਹਾਡੀ ਅੱਜ ਲੜਾਈ ਇਕੱਠੀ ਹੈ ਇਹਨਾਂ ਬਿੱਲਾਂ ਦੇ ਖਿਲਾਫ, ਤੁਸੀਂ ਕਿੰਨੇ ਇਕੱਠੇ ਹੋ, ਪੰਜਾਬ ਹੈ ਚਾਰੇ ਇਕੱਠੇ ਹੋ, ਅੱਜ ਕੇਂਦਰ ਨੂੰ ਫੋਕਸ ਕਰੋ ਨਾ ਕਿ ਆਪ ਸੂਚ। ਠੀਕ ਠੀਕ ਹੈ, ਬਹੁਤ ਬਹੁਤ ਇੰਪੋਰਟੈਂਟ ਪੁਆਇੰਟ। ਹਾਂ ਜੀ ਹਰਦੀਪ ਸਿੰਘ ਇੰਗਰਾ ਫਟਾਫਟ ਸਰ। ਮੈਂ ਤੁਹਾਨੂੰ 370 ਬਾਰੇ ਤੇ NRC ਬਾਰੇ, ਨੈਸ਼ਨਲ ਰਜਿਸਟਰ ਆਫ ਸਿਟੀਜ਼ਨਸ਼ਿਪ ਬਾਰੇ ਕਹਿਣਾ ਚਾਹੁੰਦਾ ਸੀ, ਉਹ ਦੋਨੇ ਮੁੱਦੇ ਸੈਂਟਰਲਿਸਟ ਦੇ ਹੈ, ਇਸ ਕਰਕੇ ਉਹਦੇ ਤੇ 254-254-2 ਨਹੀਂ ਲੱਗਦਾ। ਨਹੀਂ ਉਹ ਠੀਕ ਹੈ ਸਰ, ਮੈਂ ਸਹਿਮਤ ਹਾਂ ਸਰ ਉਸ ਗੱਲ ਨਾਲ, ਮੈਂ ਤਾਂ ਸਰ ਉਸ ਦੀ ਗੱਲ ਕਰਦਾ ਜੋ ਤੁਸੀਂ ਬਿਆਨ ਨਹੀਂ ਦਿੰਦੇ ਸਰ, ਉਦੋਂ ਤੱਕ ਉੱਥੇ ਬੋਲਦੇ ਨਹੀਂ ਸਰ, ਬਾਹਰ ਕੁਛ ਕਰਦੇ ਆ ਸਰ, ਅੰਦਰ ਕੁਛ ਕਰਦੇ। ਮੈਂ ਤਾਂ ਉਹਦਾ ਸਵਾਲ ਖੜਾ ਕੀਤਾ ਸੀ ਹਰਦੀਪ ਸਿੰਘ ਇੰਗਰਾ, ਬਹੁਤ ਧੰਨਵਾਦ ਹਰਦੀਪ ਸਿੰਘ ਇੰਗਰਾ, ਤੁਸੀਂ ਬਹੁਤ ਇੰਟੈਲੀਜੈਂਟ ਹੋ ਮੈਨੂੰ ਪਤਾ, ਪਰ ਇਸ ਇੰਟੈਲੀਜੈਂਸ ਦੇ ਨਾਲ ਅਸੀਂ ਦਰਸ਼ਕ ਨੂੰ ਗੁੰਮਰਾਹ ਨਹੀਂ ਕਰ ਸਕਦੇ। ਬਹੁਤ ਧੰਨਵਾਦ ਹਰਦੀਪ ਸਿੰਘ ਇੰਗਰਾ, ਹਰਚਰਨ ਸਿੰਘ ਬਾੜ ਤੁਹਾਡਾ ਬਹੁਤ ਧੰਨਵਾਦ, ਡਾਕਟਰ ਗਰਗ ਤੁਹਾਡਾ ਬਹੁਤ ਧੰਨਵਾਦ। ਕੁੱਲ ਮਿਲਾ ਕੇ ਠੀਕ ਹੈ ਸਰ, ਕੁੱਲ ਮਿਲਾ ਕੇ ਮੈਨੂੰ ਇਸ ਡਿਬੇਟ ਵਿੱਚ ਜੋ ਸਮਝ ਆਇਆ, ਹੋ ਸਕਦਾ ਤੁਹਾਨੂੰ ਵੀ ਇਹੀ ਸਮਝ ਆਇਆ ਹੋਵੇ, ਫੋਕਸ ਪੰਜਾਬ ਹੋਣਾ ਚਾਹੀਦਾ। ਜੇ ਫੋਕਸ ਪੰਜਾਬ ਨਹੀਂ ਹੈਗਾ ਫਿਰ ਇਕੱਲਾ, ਜੇ ਫੋਕਸ ਪੋਲੀਟਿਕਸ ਹੈਗਾ ਫਿਰ 2022 ਹੀ ਸੋਚੋ, ਪੰਜਾਬ ਬਾਰੇ ਨਾ ਸੋਚੋ, ਫਿਰ ਤੁਸੀਂ ਸਿਰਫ ਪੋਲੀਟਿਕਸ ਉੱਥੇ ਕਰਨੀ ਆ। ਜੇ ਕੇਂਦਰ ਸਰਕਾਰ ਦੇ ਇਸ ਬਣਾਏ ਕਾਨੂੰਨਾਂ 'ਤੇ ਤੁਸੀਂ ਪੰਜਾਬ ਬਾਰੇ ਸੋਚ ਕੇ ਜਾਂ ਕਿਸਾਨਾਂ ਬਾਰੇ ਸੋਚ ਕੇ ਜਾਂ ਇੱਥੋਂ ਦੇ ਖਪਤਕਾਰ ਬਾਰੇ ਸੋਚ ਕੇ ਨਹੀਂ ਗੱਲ ਕਰਦੇ ਪਏ, ਸਿਰਫ ਵੋਟ ਬੈਂਕ ਬਾਰੇ ਸੋਚ ਕੇ ਗੱਲ ਕਰਦੇ ਪਏ ਹੋ, ਤਾਂ ਫਿਰ ਤੁਸੀਂ ਆਪਦੇ ਫੈਸਲੇ ਉਸ ਤਰੀਕੇ ਨਾਲ ਲਓਗੇ। ਇਸ ਲਈ ਬਿੱਲ ਜੇ ਤਿਆਰ ਕੀਤਾ, ਖਰੜਾ ਤਿਆਰ ਕੀਤਾ, ਉਸ ਨੂੰ ਸਾਰਿਆਂ ਦੇ ਵਿੱਚ ਰਾਇਸ਼ਮਾਰੀ ਲਈ ਰੱਖੋ। ਹੋ ਸਕਦਾ ਤੁਹਾਨੂੰ ਇੱਕ ਨਵੇਂ ਨੁਕਤੇ ਸਾਹਮਣੇ ਆ ਜਾਣ, ਜਿਸ ਤਰੀਕੇ ਨਾਲ ਇਸ ਤੋਂ ਪਹਿਲਾਂ ਕੇਸ ਕਮਜ਼ੋਰ ਹੋਇਆ ਉਸ ਤਰ੍ਹਾਂ ਇਹ ਕੇਸ ਕਮਜ਼ੋਰ ਨਾ ਹੋ ਜਾਵੇ। ਅਸੀਂ ਤਾਂ ਇਹੀ ਵੇਟ ਕਰ ਰਹੇ ਹਾਂ ਕਿ ਤੁਸੀਂ ਕਿਹੋ ਜਿਹਾ ਕੇਸ ਮਜ਼ਬੂਤ ਕਰਦੇ ਹੋ, ਕਿਹੋ ਜਿਹਾ ਇਸ ਕਾਨੂੰਨ ਦੇ ਖਿਲਾਫ ਮਤਾ ਲੈ ਕੇ ਆਉਂਦੇ ਹੋ, ਅਤੇ ਕਿਸਾਨ ਹੈ ਜਿਹੜਾ ਉਹ ਅਖੀਰ ਦੇ ਵਿੱਚ ਤੁਹਾਨੂੰ ਥੈਂਕ ਯੂ ਕਹਿ ਸਕਦਾ ਕਿ ਨਹੀਂ ਕਹਿ ਸਕਦਾ। ਅਸੀਂ ਤਾਂ ਉਸ ਕਿਸਾਨ ਦਾ ਇੰਤਜ਼ਾਰ ਕਰਦੇ, ਜਦੋਂ ਕਿਸਾਨ ਧੰਨਵਾਦ ਕਹਿ ਦੂਗਾ ਅਸੀਂ ਵੀ ਧੰਨਵਾਦ ਕਹਿ ਦਾਂਗੇ। ਬਹੁਤ ਧੰਨਵਾਦ।